जस गलबात दे सारे दर्शकों का बहुत बहुत स्वागत है सारे नु अरविंद कौर दी प्यार परी सत श्री अकाल जी थैंक यू सो मच फॉर जॉइनिंग कुछ भी गल होए असी इकट्ठे बैठते हाँ कई गल्लां न्यूज़ दे विच कई गल्लां घर परिवार दे विच साडा मन उदास कर दिंदियां ने खुश कर दिंदियां ने कई बट वही कि एक बार इकट्ठे अपने परिवार नाल बैठ के सांझियां करदे हां और यू नो कोशिश करदे हां कि अगे वधीए सो द शो मस्ट गो ऑन। आज खास तौर पर एक यंग मदर का क्वेश्चन असी कर रहे हैं। आई नो यंग मदर तो थोनों होर एक बच्चा जड़ा इंडिया यू नो जिस एक्सीडेंट नाल गिरया बट फिर सारी इन्नी जड़ा शोर मच रहा है कि सिस्टम या टूल्स या इन्नी असी अपने आप नूं कहिंदे आ कि डिवेलप कंट्री तो उन्हां कोल इन्ना क नहीं सी कि एक छोटा जा बच्चा टाइमली कढ लिया जांदा बट व्हाटएवर ये सारयां दे मन दे विच हावी होई हुई है न्यूज़ अजकल। बट अज जिहड़ा सवाल है साडा वह भी एक यंग मॉम दा है सो प्लीज़ ध्यान नाल इस माँ की गल सुनियो। सैकेंड बेबी है उहदी बेबी गर्ल है सिंपल जी गल पुछ रही है पर तुसी सारे अपने एक्सपीरियंसिस या जो भी तजुर्बा थानू कभी किसी की गल सुनी हुई या थोड़ा विचार की है थोड़ी ओपीनियन की है जरूर शामिल होना कॉल जरूर करो। इन्हों का कहना है कि थोड़ी जी अपनी गल भी दस रहे ने पर उन्होंने लगता है कि उन्होंने बेटी जी हूँ 3 महीने की है द मोमेंट शी वॉज बॉर्न पहले बेटा हैगा द मोमेंट शी वॉज बॉर्न कहें कि उन इन्हों लग्या कि उन्हों की ग्रैंड माँ दादी जी है वह वापस आ गई धी के रूप के केंद्र ने कि इस तरह हो सकता है। एक तो यह सवाल है उन्हों का और दूसरा परेशान बड़े ने केंद्र ने कि मैं द मोमेंट मैं पहली बार उन्होंने देखा मैं लग्या कि मेरी दादी वापस आ गई और मैं सोचा कि नो वाइगरी ने मेरे नाल इंज क्यों किया क्योंकि इन्हों का कहना है कि इन्हों की और दादी की बहुत कटदी सी मतलब एक दूजे नो काफ़ी ये भी जवाब दे देंगे सी क्योंकि इन दड़िया यादा है दादी दी वो अच्छिया नहीं है वो कहें कि मेरी माँ नू मेरी दादी ने बहुत दुखी किया और ये 3 बच्चों के सब तो व्डे सो so, ये वीडी डॉटर से केंद्र एक तो दादी नू कुड़ी नहीं मुंडा चाहिए सी हमेशा फिर 2 कुड़ियां हो गई असी काफ़ी यू नो उन्होंने कहना पर यह नहीं कि उन्होंने कुड़ी मुंडे पिछे उन्होंने हर गल पिछे मेरी माँ नू बिल्कुल निकम्मा हर चीज़ बोलनी बोलनी है जबकि मेरी माँ बहुत सहनशीलता दी देवी है और बहुत उन्होंने यू नो बहुत ही नरम दिल दे ने सब नाल चंगी निभांदे ने पर मेरी सारे सोरयां दे विच उन्हां दी वावा हुंदी सी पर दादी ने बहुत उन्होंने हमेशा क्रिटिसाइज किया एंड इंडिया हुंदे सी सारे इकट्ठे हुंदे सी 17 साल की उम्र दे विच जदों ये 17 साल दे सिगे ते ये इत्थे आ गए 19 साल दे जदों ये सिगे मतलब जदों ये इत्थे आ गए 2 सालां बाद दादी पूरी हो गई कहिंदन कि जदों वो 2 साल जबकि दादी जिंदा सी और ये इत्थे सिगे तां वी कहिंदन मेरे दिमाग दे विच दादी दे बारे बहुत आंदा सी हर वेले मेरे दिमाग दे विच ना एक तरह नाल कि उन्हां दी कॉन्वर्सेशन उन्हां दा ओ चलदा सी और मैं नाल नाल शुक्र भी बहुत करती सी कि हुण असीं अलग अलग दूर दूर रहिंदे आ पर एक तरह नाल जिवें पर्सनैलिटी हावी जरूर होई हुई सी मेरे मन दे विच सो कहिंदन कि क्योंकि मैं वड्डी सी घर दे विच और मैं देखती सी कि बड़ा इल ट्रीटमेंट मेरी माँ नाल करदे सी ते मैं जिवें जिवें वड्डी हुई मैं जवाब देना शुरू करता सी मैं उन्हां नूं कह दिंदी सी मैं उन्हां नूं दिखा दिंदी सी कि नहीं इंज ना करो या दोनों की आपस गल हो रही है तो मैं विच पै के अपनी माँ की साइड लै लैंदी सी सो उस चक्कर दे विच होर भी दादी नाल कॉन्फ्लिक्ट वधदा गया कहिंदन प्यार मैनू लगदा मैनू करदे सी पर समहाओ मैं भी उन्हां नूं प्यार करदी सी पर साड़ी आपस कटती सी पर कहिंदन कि मैनू हुण इंज दा महसूस होंदा है कि मेरे रब ने मेरे नाल इंज क्यों किया कि मैनू हमेशा फीलिंग आती है कि ये दादी मेरे यू नो धी दे रूप दे विच वापस आ गई है सो एक डर जा है कि हाय रिश्ता इंज दा होएगा कि मेरे नाल धी भी इंज दा रिलेशनशिप होएगी कि मेरी एनर्जी इस तरह की इंट्रैक्शन होएगी हाले तो वह सिर्फ 3 महीने की है तो
ਜਦੋਂ ਮੈਨੂੰ ਇਹ ਥੋਟ ਵੀ ਆਉਂਦੀ ਹੈ ਕਿ ਸਾਡੀ ਬਣੇਗੀ ਨਹੀਂ ਬਣੇਗੀ, ਤਾਂ ਮੈਨੂੰ ਗਿਲਟੀ ਵੀ ਬੜਾ ਫੀਲ ਹੁੰਦਾ ਕਿ ਮੈਂ ਇਸ ਤਰ੍ਹਾਂ ਦੀ, ਉਹ ਤਾਂ ਹਾਲੇ ਬੱਚਾ ਹੈ ਬਿਲਕੁਲ, ਅਤੇ ਮੈਂ ਇੰਝ ਦੀ ਫੀਲਿੰਗ ਕਿਉਂ ਲੈ ਕੇ ਆ ਰਹੀ ਹਾਂ। ਸੋ ਆਈ ਵਾਂਟ ਕਿ ਮੈਂ ਉਸ ਫੀਲਿੰਗ ਨੂੰ ਬਿਲਕੁਲ ਹਟਾ ਦਾਂ ਕਿ ਉਹ ਉਸਨੂੰ ਉਹਦੀ ਸੋਲ ਮੈਨੂੰ ਲੱਗਦੀ ਹੈ ਜਿਹੜਾ ਕਿ ਮੇਰੇ ਨਾਲ ਕਦੀ ਬਣੀ ਨਹੀਂ ਜਿਹਦੀ। ਸੋ ਮਦਦ ਮੰਗ ਰਹੇ ਨੇ ਕਿ ਜ਼ਰੂਰ ਮੈਨੂੰ ਕਾਲ ਕਰੋ, ਮੇਰੇ ਨਾਲ ਗੱਲ ਕਰੋ। ਐਂਡ ਮੈਨੂੰ ਲੱਗਦਾ ਕਿ ਬੜੀ ਇੱਕ ਇੱਕ ਸਟੇਟਮੈਂਟ ਜੀ ਇਹਦੇ 'ਚ ਬੰਦਾ ਕੀ ਗੱਲ ਕਰ ਸਕਦਾ, ਪਰ ਕਿਉਂਕਿ ਸਾਡੇ ਉਹਨਾਂ ਨੇ ਪੁੱਛਿਆ ਔਰ ਸ਼ੀ ਇਜ਼ ਲੁਕਿੰਗ ਫੋਰ ਸਮ ਪੀਸ ਆਫ ਮਾਇੰਡ। ਸੋ ਅਸੀਂ ਇੰਝ ਕਰ ਸਕਦੇ ਹਾਂ ਕਿ ਦੋ ਹਿੱਸਿਆਂ 'ਚ ਇਸ ਸਵਾਲ ਨੂੰ ਵੰਡਦੇ ਹਾਂ। ਇੱਕ ਤਾਂ ਉਹਨਾਂ ਦਾ ਸਵਾਲ ਹੈ ਕਿ ਕੀ ਇੰਝ ਹੁੰਦਾ, ਕੀ ਕੋਈ ਬਜ਼ੁਰਗ ਜਾ ਕੇ ਫਿਰ ਵਾਪਸ ਆ ਜਾਂਦਾ ਆਪਣੇ ਹੀ ਘਰ ਦੇ ਵਿੱਚ, ਤੁਹਾਨੂੰ ਕੋਈ ਐਸਾ ਐਕਸਪੀਰੀਅੰਸ, ਤੁਹਾਡੀ ਕੋਈ ਓਪੀਨੀਅਨ। ਐਂਡ ਦੂਸਰਾ ਜਿਹੜੀ ਉਹਨਾਂ ਦੀ ਫੀਲਿੰਗ ਹੈ, ਆਉਂਦਾ ਹੈ ਜਾਂ ਨਹੀਂ ਆਉਂਦਾ ਇੱਕ ਡਿਬੇਟ ਹੈ, ਪਰ ਉਹਨਾਂ ਦੀ ਫੀਲਿੰਗ ਹੈ ਕਿ ਉਹ ਇਸ ਤਰ੍ਹਾਂ ਹੋਇਆ। ਕਹਿੰਦੇ ਦ ਮੂਮੈਂਟ ਮੈਂ ਉਹਨਾਂ ਉਸ ਬੱਚੀ ਨੂੰ ਦੇਖਿਆ ਮੈਨੂੰ ਇਹੀ ਲੱਗੇ, ਪਰ ਮੈਂ ਪਿਆਰ ਬਹੁਤ ਕਰਨਾ ਚਾਹੁੰਦੀ ਹਾਂ, ਕਰਦੀ ਹਾਂ ਆਪਣੀ ਬੱਚੀ ਨੂੰ, ਪਰ ਇੱਕ ਅਜੀਬ ਜਿਹਾ ਖੌਫ ਹੈ, ਇੱਕ ਅਜੀਬ ਜਿਹਾ ਡਰ ਹੈ ਕਿ ਕਿਤੇ ਮੇਰੀ ਇਹ ਵਾਲੀ ਐਨਰਜੀ ਕਿ ਹਾਏ ਇਹ ਮੇਰੀ ਦਾਦੀ ਵਰਗੀ ਨਾ ਹੋਏ, ਉਹ ਮੈਨੂੰ ਤੰਗ ਕਰਦੀ ਹੈ। ਸੋ ਜ਼ਰੂਰ ਜ਼ਰੂਰ ਇਸ ਚੀਜ਼ ਨੂੰ ਇਸ ਸੈਕਿੰਡ ਪਾਰਟ ਦੇ ਵਿੱਚ ਕਿ ਉਸ ਫੀਲਿੰਗ ਨੂੰ, ਉਸ ਆਪਣੀ ਸੋਚ ਨੂੰ, ਉਸ ਯੂ ਨੋ ਇੱਕ ਤਰ੍ਹਾਂ ਨਾਲ ਇਹਨਾਂ ਨੇ ਫੀਲ ਕੀਤਾ ਹੈ। ਜ਼ਰੂਰ ਅਸੀਂ ਹਮੇਸ਼ਾ ਕਹਿੰਦੇ ਆਪਣੀ ਗੱਟ ਫੀਲਿੰਗ ਨੂੰ ਕਦੀ ਇਗਨੋਰ ਨਾ ਕਰੋ, ਕਿ ਅਸੀਂ ਨਹੀਂ ਕਹਾਂਗੇ ਕਿ ਉਹਨੂੰ ਪਾਸੇ ਕਰ ਦਿਉ, ਇਹ ਨਹੀਂ ਹੋ ਸਕਦਾ ਯੇ ਵੋ, ਕਿਉਂਕਿ ਇੱਕ ਵਿੱਚ ਇੱਕ ਚੀਜ਼ ਵਿੱਚ ਇਗਨੋਰ ਕਰਦੇ ਹਾਂ ਅਤੇ ਬਾਕੀ ਚੀਜ਼ਾਂ ਦੇ। ਸੋ ਆਪਣੀ ਇੱਕਦਮ ਮਾਂ ਦਾ ਦਿਲ ਹੈ, ਇੱਕਦਮ ਦੇਖਿਆ ਇਹੋ ਜਿਹੀ ਫੀਲਿੰਗ ਆਈ ਹੈ, ਇਟਸ ਓਕੇ, ਬਟ ਵੋਟ ਟੂ ਡੂ ਵਿਦ ਇਟ। ਇਹਦੇ ਬਾਰੇ ਤੁਹਾਡਾ ਜੋ ਵੀ ਕੋਈ ਇੱਥੇ ਯੂ ਨੋ ਰਾਏ ਹੋਏ, ਖਿਆਲ ਹੋਏ, ਜ਼ਰੂਰ ਕਾਲ ਕਰਕੇ ਇਹਨਾਂ ਨਾਲ ਗੱਲ ਕਰੋ। ਆਈ ਨੋ ਅਸੀਂ ਰੀਇਨਕਾਰਨੇਸ਼ਨ, ਪੁਨਰ ਜਨਮ, ਜਨਮ ਤੋਂ ਡੈਥ ਤੋਂ ਬਾਅਦ ਕੀ ਹੁੰਦਾ ਹੈ, ਦੁਬਾਰਾ ਜਨਮ ਬੰਦਾ ਲੈਂਦਾ ਹੈ ਨਹੀਂ ਲੈਂਦਾ, ਇਸ ਚੀਜ਼ ਦੇ ਵਿੱਚ ਕਾਫੀ ਯੂ ਨੋ ਡਿਬੇਟ ਹੋ ਸਕਦੀ ਹੈ, ਪਰ ਓਪੀਨੀਅਨਸ ਵੀ ਹੈ। ਕਈ ਬੰਦੇ ਮੰਨਦੇ ਨੇ ਕਿ ਹੁੰਦਾ ਹੈ ਇੰਝ, ਕਈ ਨਹੀਂ ਮੰਨਦੇ, ਯੂ ਨੋ। ਸੋ ਗ੍ਰੰਥਾਂ 'ਚ ਵੀ ਬੜਾ ਕੁਛ ਲਿਖਿਆ ਹੋਇਆ ਕਿ ਪੁਨਰਜਨਮ ਹੈ ਨਹੀਂ ਹੈ, ਤੁਸੀਂ ਕੀ ਮੰਨਦੇ ਹੋ ਉਹਦੇ ਬਾਰੇ, ਉਹਦਾ ਵੀ ਤੁਸੀਂ ਸਾਨੂੰ ਯੂ ਨੋ ਸ਼ੇਅਰ ਕਰ ਸਕਦੇ ਹੋ। ਐਂਡ ਨਾਲ ਨਾਲ ਇਸ ਯੰਗ ਮਦਰ ਨੂੰ ਵੀ ਉਹਦੇ ਨਾਲ ਵੀ ਗੱਲ ਕਰੋ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਇੱਕ 4 ਸਾਲ ਦਾ ਮੁੰਡਾ ਹੈ ਪਹਿਲੇ, ਫਿਰ ਇਹ ਕੁੜੀ ਹੈ। ਕਹਿੰਦੇ ਬਿਲਕੁਲ ਠੀਕ ਹੈ ਸਾਰਿਆਂ ਦੇ ਹਿਸਾਬ ਨਾਲ, ਮੇਰੇ ਹਸਬੈਂਡ ਵੀ ਚਾਹੁੰਦੇ ਸੀ ਕੁੜੀ ਹੋਏ ਔਰ ਯੂ ਨੋ ਬਹੁਤ ਵਧੀਆ। ਕਹਿੰਦੇ ਮੈਂ ਵੀ ਇਹੀ ਕਹਿੰਦੀ ਸੀ ਕਿ ਹਾਏ ਕੁੜੀਆਂ ਸਾਰੀਆਂ ਆਪਣੀਆਂ ਸਹੇਲੀਆਂ ਨੂੰ ਦੇਖਦੀਆਂ ਵੀ ਇੱਕ ਕੁੜੀ ਇੱਕ ਮੁੰਡਾ, ਸਭ ਪਰਫੈਕਟ ਫੈਮਲੀ ਹੈ। ਕਹਿੰਦੀ ਪਰ ਅੰਦਰ ਕਿਤੇ ਮੇਰੇ, ਮੈਂ ਆਪਣੇ ਹਸਬੈਂਡ ਨੂੰ ਇਹ ਕਨਫੈਸ ਕੀਤਾ ਹੈ ਕਿ ਮੈਨੂੰ ਕਿਤੇ ਅੰਦਰ ਨਾ ਮੇਰੇ ਡਰ ਸੀ, ਮੈਨੂੰ ਇੰਝ ਲੱਗਦਾ ਸੀ ਕਿ ਕੁੜੀ ਨਹੀਂ ਹੋਣੀ ਚਾਹੀਦੀ ਕਿਉਂਕਿ ਕੁੜੀਆਂ ਦੀ ਜ਼ਿੰਦਗੀ ਔਖੀ ਹੈ, ਕਿਉਂਕਿ ਮੈਂ ਆਪਣੀ ਮਾਂ ਦੀ ਔਖੀ ਦੇਖੀ ਸੀ, ਫਿਰ ਇੱਥੇ ਆ ਕੇ ਕਾਫੀ ਮੁਸ਼ਕਲਾਂ ਆਈਆਂ। ਸੋ ਸਮਹਾਓ ਮੇਰਾ ਬਿਲੀਫ ਸਿਸਟਮ ਦੂਜਿਆਂ ਤੋਂ ਸੁਣ ਸੁਣ ਕੇ ਇੰਝ ਸੀਗਾ ਕਿ ਕੁੜੀਆਂ ਦੀ ਜ਼ਿੰਦਗੀ ਮੁੰਡਿਆਂ ਤੋਂ ਔਖੀ ਹੈ। ਇਸ ਪਿੱਛੇ ਮੈਨੂੰ ਲੱਗਦਾ ਸੀ ਕਿ ਠੀਕ ਹੈ ਹੋਣਾ ਚਾਹੀਦਾ ਹੈ ਕੁੜੀ, ਯੂ ਨੋ ਕੁੜੀ ਮੁੰਡਾ ਦੋਨੋਂ, ਪਰ ਠੀਕ ਹੈ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਭਾਵੇਂ ਮੁੰਡਾ ਹੋ ਜਾਏ। ਸੋ ਇੱਕ ਤਰ੍ਹਾਂ ਨਾਲ ਉਹ ਇੱਕ ਜਿਵੇਂ ਉਹ ਵੀ ਫੀਲਿੰਗ ਹੈਗੀ ਹੈ, ਬਟ ਉਹ ਕਹਿੰਦੇ ਹਨ ਕਿ ਜਿਵੇਂ ਹੀ ਮੈਂ ਦੇਖਿਆ ਉਹ ਇਹ ਲੱਗਦਾ, ਪਰ ਜ਼ਰੂਰ ਤੁਸੀਂ ਆਪਣੀ ਰਾਏ, ਆਪਣੀ ਜੋ ਵੀ ਥੋਟਸ ਤੁਹਾਡੇ ਮਨ ਵਿੱਚ ਆ ਰਹੀਆਂ ਨਾ, ਆਈ ਨੋ ਥੋੜ੍ਹਾ ਹਟ ਕੇ ਸਵਾਲ ਹੈ ਇਹਨਾਂ ਦਾ, ਪਰ ਬਹੁਤ ਜ਼ਰੂਰੀ ਹੈ ਕਿ ਅਸੀਂ ਇਹਨਾਂ ਨਾਲ ਗੱਲ ਕਰੀਏ। ਇੰਝ ਕਰਦੇ ਹਾਂ ਤੁਸੀਂ ਆਪਣਾ ਸੋਚ ਕੇ ਰੱਖੋ ਕੀ ਕਹਿਣਾ ਹੈ ਤੁਸੀਂ ਇਹਨਾਂ ਨੂੰ। ਮੈਂ ਆਪਣੇ ਕਿਤੇ ਸਪੋਂਸਰਸ ਨੂੰ ਯਾਦ ਕਰ ਲੈਂਦੀ ਹਾਂ, ਛੋਟੀ ਜਿਹੀ ਇੱਕ ਬ੍ਰੇਕ ਲੈ ਲੈਂਦੀ ਹਾਂ। ਸਾਰਿਆਂ ਦਾ ਫਿਰ ਸਵਾਗਤ ਹੈ। ਲੈਟਸ ਸੀ ਸਾਰੇ ਕੀ ਕਹਿ ਰਹੇ ਇਹਨਾਂ ਨੂੰ, ਇਸ ਯੰਗ ਮਦਰ ਸਾਡੀ ਰੈਗੂਲਰ ਵਿਊਅਰ, ਉਹਨਾਂ ਨੂੰ ਅਸੀਂ ਜ਼ਰੂਰ ਉਹਨਾਂ ਨਾਲ ਗੱਲ ਕਰੀਏ। ਪਹਿਲੇ ਤਾਂ ਇੱਕ ਮੇਰੇ ਵੱਲੋਂ ਉਹਨਾਂ ਨੂੰ ਇਹ ਜ਼ਰੂਰ ਹੈ ਕਿ ਕੋਈ ਵੀ ਜਦੋਂ ਬਹੁਤ ਛੋਟਾ ਬੇਬੀ ਹੁੰਦਾ ਨਾ, ਆਪਣੀ ਆਪ ਦਾ ਧਿਆਨ ਰੱਖਣਾ ਬੜਾ ਜ਼ਰੂਰੀ ਹੈ। ਸੋ ਕਿਸੇ ਵੇਲੇ ਜਦੋਂ ਇੰਝ ਲੱਗਦਾ ਹੈ ਕਿ ਹਾਂ ਬਸ ਬੇਬੀ ਹੈ, ਯੂ ਨੋ ਹਮੇਸ਼ਾ ਅਸੀਂ ਇਹ ਚੀਜ਼ ਕਰਦੇ ਹਾਂ ਕਿ ਬੜਾ ਰੂਟੀਨ ਮਨੋਟਨਸ ਹੋ ਜਾਂਦਾ ਮਦਰਸ ਵਾਸਤੇ, ਜਦਕਿ ਉਹਨਾਂ ਨੂੰ ਇਸ ਚੀਜ਼ ਦਾ ਐਕਸਪ੍ਰੈਸ ਕਰਨਾ, ਇਜ਼ਹਾਰ ਕਰਨਾ ਬੜਾ ਮੁਸ਼ਕਿਲ ਹੈ ਕਿ ਹਾਂ ਮੈਂ ਇਸ ਚੀਜ਼ ਤੋਂ ਬੋਰ ਹੋਈ ਹੋਈ ਹਾਂ। ਸੋ ਯੂ ਨੋਟ ਅਲੋਨ, ਤੁਸੀਂ ਇਕੱਲੇ ਨਹੀਂ ਹੋ, ਹਰ ਮਾਂ ਨੂੰ ਬਹੁਤ ਛੋਟੇ ਬੇਬੀ ਵੇਲੇ ਇੰਝ ਲੱਗਦਾ ਹੈ। ਸੋ ਫੈਮਿਲੀ ਨੂੰ ਰਿਕੁਐਸਟ ਹੈ ਕਿ
ਫੈਮਿਲੀ ਫਰੈਂਡਸ ਟੇਕ ਅ ਲੋਟ ਆਫ ਸਪੋਰਟ ਦੂਜਿਆਂ ਦੀ ਹੈਲਪ ਲਵੋ ਔਰ ਫੈਮਿਲੀ ਨੂੰ ਵੀ ਰਿਕੁਐਸਟ ਹੈ ਕਿ ਜ਼ਰੂਰ ਲੋਟ ਆਫ ਸਪੋਰਟ ਸ਼ੀ ਨੀਡਸ ਇਸ ਵੇਲੇ ਬੜੀ ਸਪੋਰਟ ਦੀ ਲੋੜ ਹੈ ਹਸਬੈਂਡ ਨੂੰ ਵੀ ਐਵਰੀਬਡੀ ਸੋ ਸੇਇੰਗ ਦੈਟ ਲੈਟ ਮੀ ਸੀ ਸਾਰੇ ਕੀ ਕਹਿ ਰਹੇ ਇਹਨਾਂ ਨੂੰ ਪੁੱਛਦੇ ਹਾਂ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ ਗਿਆਨ ਸਿੰਘ ਜੀ ਦੱਸੋ ਕੀ ਕਹਿੰਦੇ ਹੋ ਅੱਜ ਜਿਹੜੀ ਨੇ ਗੱਲ ਕੀਤੀ ਪੁੱਛਣ ਵਾਸਤੇ ਓਹਦੀ ਦਾਦੀ ਦੀ ਡੈਥ ਕਿੰਨਾ ਚਿਰ ਹੋ ਗਿਆ ਕਾਫੀ ਦੇਰ ਹੋ ਗਈ ਹੈ ਇਹ ਹੁਣ ਸਮਝ ਲਓ 27 ਸਾਲ ਦੀ ਹੈਗੀ ਹੈ ਔਰ ਜਦੋਂ 19 ਸਾਲ ਦੀ ਸੀ ਤਾਂ ਦੀ ਡੈਥ ਹੋਈ ਹੋਈ ਹੈ ਮਤਲਬ ਇੰਨੇ ਸਾਲ ਇੰਨਾ ਚਿਰ ਦਾਦੀ ਕਿੱਥੇ ਰਹੀ ਇਹਦੇ ਅੱਜ ਕਹਿੰਦੀ ਮੇਰੇ ਘਰ ਕੁੜੀ ਆ ਗਈ ਬਣ ਕੇ ਹਾਂਜੀ ਇਹ ਇਦਾਂ ਨਹੀਂ ਹੁੰਦਾ ਚਲੋ ਇਹ ਹਾਸੇ ਦੀ ਗੱਲ ਇਹਦਾ ਉਹ ਇਹ ਆ ਕਿ ਪੁਨਰ ਜਨਮ ਹੁੰਦਾ ਹੈ ਇਸ ਚੀਜ਼ ਦਾ ਮੈਨੂੰ ਪਤਾ ਹੈ ਠੀਕ ਹੈ ਅਜੇ ਤੋਂ ਬੇਬੀ ਵਿਚਾਰੀ 2-3 ਮਹੀਨੇ ਦੀ ਉਹ ਚ ਕੋਈ ਉਹ ਜਿਹੀਆਂ ਹਰਕਤਾਂ ਆਈਆਂ ਦਾਦੀ ਵਾਲੀਆਂ ਜੋ ਕਰਦੀ ਸੀ ਉਹ ਉਹਨੂੰ ਇਹੀ ਲੱਗਦਾ ਹੈ ਨਾ ਹਾਲੇ ਹਰਕਤਾਂ ਕਿੱਥੋਂ ਆਈਆਂ ਉਹ ਕਹਿੰਦੀ ਮੈਂ ਪਹਿਲੀ ਵਾਰੀ ਜਦੋਂ ਦੇਖਿਆ ਮੈਨੂੰ ਲੱਗਿਆ ਮੇਰੀ ਦਾਦੀ ਵਾਪਸ ਆ ਗਈ ਨਹੀਂ ਉਹ ਇਹਦਾ ਵਹਿਮ ਹੈ ਅਜੇ ਨਹੀਂ ਕਹਿ ਸਕਦੀ ਠੀਕ ਹੈ ਉਹ ਇਹਦੇ ਮਨ ਦਾ ਵਹਿਮ ਆ ਇਹ ਤਾਂ ਪੁਨਰ ਜਨਮ ਹੁੰਦਾ ਵੀ ਜਦੋਂ ਬੱਚਾ 5-7-10 ਸਾਲ ਦਾ ਹੋ ਜਵੇ ਨਾ ਉਹ ਪੁਰਾਣੀਆਂ ਗੱਲਾਂ ਇਹ ਦੱਸੇ ਕੋਈ ਆਪਣੇ ਪਿਛਲੇ ਜਨਮ ਦੇ ਫੇਤ ਉਹ ਕਿ ਮੰਨੀ ਜਾਂਦੀ ਗੱਲ ਆਪਾਂ ਮੰਨ ਲਈ ਨੇ ਉਹ ਯਾਦ ਹੁੰਦੀਆਂ ਰਾਈਟ ਹਾਂਜੀ ਇਹ ਇਹਦੇ ਸਿਰ ਮਨ ਦਾ ਵਹਿਮ ਹੈ ਇਹ ਚ ਹੋਰ ਅਜੇ ਨਹੀਂ ਦੱਸ ਸਕਦੀ ਉਹ ਠੀਕ ਹੈ ਠੀਕ ਹੈ ਅਜੇ ਦੱਸ ਨਹੀਂ ਸਕਦੀ ਇਹਦੇ ਮਨ ਦਾ ਵਹਿਮ ਆ ਇਹ ਇਸ ਗੱਲ ਨੂੰ ਛੱਡੇ ਤੇ ਵਹਿਮ ਦਾ ਇਲਾਜ ਹੁੰਦਾ ਨਹੀਂ ਵੈਸੇ ਕੋਈ ਪਰ ਇਹ ਸਿਰਫ ਉਹਨੂੰ ਭਰਮ ਵਹਿਮ ਹੈ ਇਹ ਤਾਂ ਉਹ ਮਨ ਐਸੇ ਨਹੀਂ ਮੰਨ ਸਕਦੇ ਵੀ ਉਹਦੀ ਦਾਦੀ ਇਹਦੇ ਘਰ ਧੀ ਬਣ ਕੇ ਆ ਗਈ ਆ ਠੀਕ ਹੈ ਇਹ ਇੱਕ 100% ਵਹਿਮ ਹੈ ਅਜੇ ਕੱਲ ਨੂੰ ਕੁੜੀ ਵੱਡੀ ਹੋ ਕੇ ਕੋਈ ਦਾਦੀ ਹਰੀਆਂ ਇਹ ਦੇਖੀ ਦਾਦੀ ਉਹ ਜਿਹੀ ਹਰਕਤਾਂ ਕਰੇ ਕਿਸੇ ਕਿਸੇ ਤਰ੍ਹਾਂ ਦੀਆਂ ਵੀ ਹਨਾ ਫੇਰ ਕਿਸੇ ਫੇਰ ਆਪਾਂ ਗੱਲ ਕਿਸ ਹੱਦ ਤੇ ਮੰਨ ਸਕਦੇ ਆ ਫੇਰ ਨਾਲ ਸਿਰ ਵਹਿਮ ਹੈ ਇਹਨੂੰ ਠੀਕ ਹੈ ਠੀਕ ਹੈ ਵਹਿਮ ਹੈ ਜਿੱਦਾਂ ਜਿੱਥੋਂ ਮਰਜ਼ੀ ਕਢਾ ਲਵੇ ਠੀਕ ਹੈ ਬਹੁਤ ਵਧੀਆ ਸੋ ਆਈ ਐਮ ਸ਼ੋਰ ਉਹ ਸੁਣਦੀ ਪਈ ਹੈ ਸੋ ਇੱਕ ਤਾਂ ਇਹ ਹੀ ਜਿਵੇਂ ਦੋ ਸਵਾਲ ਅਸੀਂ ਕੀਤੇ ਸੀ ਕਿ ਆਪਣਾ ਐਕਸਪੀਰੀਅੰਸ ਇੰਝ ਦਾ ਹੁੰਦਾ ਹੈ ਤੁਸੀਂ ਮੰਨਦੇ ਹੋ ਪਰ ਇਹਨਾਂ ਦੇ ਹਿਸਾਬ ਦੇ ਕੇਸ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੀ ਗੱਲ ਕੋਈ ਹੈ ਇਹਨਾਂ ਦਾ ਡਰ ਜਾਂ ਇਹਨਾਂ ਦਾ ਕੋਈ ਹੋਰ ਫੀਲਿੰਗ ਜਿਵੇਂ ਕਹਿੰਦੇ ਮੇਰੇ ਉਹ ਪਰਸਨੈਲਿਟੀ ਮੇਰੇ ਬੜੇ ਹਾਵੀ ਸੀ ਸੋ ਉਸ ਕਰਕੇ ਇਹਨਾਂ ਦੀਆਂ ਇਹ ਥੋਟਸ ਆ ਰਹੀਆਂ ਨਹੀਂ ਨਹੀਂ ਠੀਕ ਹੈ ਅਜੇ ਅਜੇ ਇਹਦਾ ਸਿਰ ਮੰਨ ਦਾ ਵਹਿਮ ਹੈ ਹਾਂ ਕੁਛ ਸਮਾਂ ਵੱਡਾ ਹੋ ਕੇ ਜੇ ਹਰਕਤਾਂ ਕਰੇ ਦਾਦੀ ਵਰਗੀਆਂ ਤੇ ਦਾਦੀਆਂ ਹਰਕਤਾਂ ਦੇਖੀਆਂ ਇਹਨੇ ਉਹਦੀ ਬੋਲ ਚਾਲ ਉਹਦੀ ਗੱਲਬਾਤ ਕੇ ਜੀ ਦੀ ਪਛਾਣ ਘਰ ਚ ਕਰ ਲੈਣੀ ਕੁਛ ਕਰ ਲੈਣਾ ਇਹਦੀ ਆਪਣੀ ਦਾਦੀ ਹੈ ਜੇ ਆਪਣੀ ਦਾਦੀ ਦੀ ਗੱਲ ਕਰਦੀ ਆ ਫਿਰ ਦਾਦੀ ਘਰ ਦੀ ਹੋਈ ਨਾ ਅਗਰ ਇਹਦੇ ਬਾਹਰਲੇ ਕਿਸੇ ਹੋਰ ਘਰਾਂ ਜਨਮ ਲੈ ਕੇ ਉਹ ਆਪਣਾ ਪਹਿਲਾ ਘਰ ਦੱਸ ਦਿੰਦੇ ਆ ਪਰ ਅਜੇ ਅਜੇ ਕੁਛ ਆਪਾਂ ਨਹੀਂ ਕਹਿ ਸਕਦੇ ਠੀਕ ਹੈ ਗਿਆਨ ਸਿੰਘ ਜੀ ਮਨ ਦਾ ਭਰਮ ਆ ਓਕੇ ਮਨ ਦਾ ਭਰਮ ਆ ਬਹੁਤ ਵਧੀਆ ਥੈਂਕ ਯੂ ਸੋ ਮਚ ਹੋਰ ਵੀ ਕੁਝ ਹੋਰ ਗੱਲ ਹੋ ਰਹੀ ਹੋਏਗੀ ਤੁਹਾਨੂੰ ਹੋਰ ਚੇਤਾ ਕੁਝ ਆਂਦਾ ਜ਼ਰੂਰ ਕਾਲ ਕਰੋ ਲੈਟਸ ਸੀ ਹੋਰ ਕੀ ਕਹਿ ਰਹੇ ਨੇ ਹੈਲੋ ਹੈਲੋ ਅਰਵਿੰਦ ਮੈਨੂੰ ਵੀ ਬੜੀ ਹੰਸੀ ਆ ਰਹੀ ਹੈ ਅੱਛਾ ਜੀ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਪੁਨਰ ਜਨਮ ਜ਼ਰੂਰ ਹੁੰਦਾ ਲੇਕਿਨ ਇਹ ਉਹਨਾਂ ਦੀ ਦਾਦੀ ਨਹੀਂ ਆਈ ਓਕੇ ਉਹ ਕਿਵੇਂ ਲੱਗਦਾ ਤੁਹਾਨੂੰ ਸੁਣਿਆ ਪਰ ਹੁੰਦਾ ਜੋ ਮੈਂ ਸੁਣਿਆ ਹੋਇਆ ਜੀ ਕਿ ਕਿਸੇ ਦੀ ਮ੍ਰਿਤੂ ਦੇ 8-9 ਮਹੀਨੇ ਬਾਅਦ ਅਗਰ ਉਹ ਮਤਲਬ ਥੋੜੀ ਦੇਰ ਬਾਅਦ ਉਹ ਬੱਚਾ ਪ੍ਰੈਗਨੈਂਟ ਹੋ ਜਾਂਦੀ ਹੈ ਬੱਚੀ ਉਹਦੇ ਘਰ ਦੀ ਕੋਈ ਨੂੰਹ ਜਾਂ ਲੜਕੀ ਉਹਦੇ ਚ ਪੋਸੀਬਿਲਿਟੀ ਹੁੰਦੀ ਕਿ ਉਹਦੀ ਰੂਹ ਆ ਸਕਦੀ ਹੈ ਲੇਕਿਨ 8 ਸਾਲ ਬਾਅਦ ਉਹਦੀ ਦਾਦੀ ਨਹੀਂ ਆਈ ਓਕੇ ਇਹ ਤੇ ਪੱਕੀ ਗੱਲ ਹੈ ਠੀਕ ਹੈ ਲੇਕਿਨ ਉਹ ਇਸ ਚੀਜ਼ ਨੂੰ ਆਪਣੇ ਦਿਮਾਗ ਚੋਂ ਹੀ ਭੁਲਾ ਦੇਣ ਉਹਨਾਂ ਨੇ ਇਸ ਬੱਚੀ ਨੂੰ ਆਪਣੇ ਸੰਸਕਾਰ ਦੇਣੇ ਨੇ ਆਪਣੀ ਤਰ੍ਹਾਂ ਪਾਲਣਾ ਉਹਨੂੰ ਆਪਣੀ ਤਰ੍ਹਾਂ ਬਣਾਉਣਾ ਉਹਨੂੰ ਦਾਦੀ ਦਾ ਗੱਲ ਦਿਮਾਗ ਚੋਂ ਹੀ ਨਿਕਾਲ ਦੇਵੇ ਕਿ ਇਹ ਮੇਰੀ ਦਾਦੀ ਹੈ ਜੀ ਜੀ ਕਿਉਂਕਿ ਇਸ ਤਰ੍ਹਾਂ ਅਗਰ ਉਹ ਸੋਚਦੀ ਰਹੇਗੀ ਨਾ ਤੇ ਉਸ ਬੱਚੇ ਦੇ ਪ੍ਰਤੀ ਉਹਦੀ ਜਿਹੜੀ ਭਾਵਨਾ ਨੇ ਉਹ ਡਿਫਰੈਂਟ ਹੋ ਜਾਣਗੀਆਂ ਠੀਕ ਹੈ ਉਸ ਬੱਚੀ ਵਾਸਤੇ ਵੀ ਠੀਕ ਨਹੀਂ ਹੋਏਗਾ ਉਸੇ ਚੀਜ਼ ਦਾ ਡਰ ਹੈ ਉਹਨੂੰ ਉਹੀ ਫੀਅਰ ਕਰਦੀ ਪਈ ਹੈ ਹਾਂਜੀ ਤੇ ਫਿਰ ਉਹਦਾ ਸੱਚਾ ਹੈ ਨਾ ਕਿਉਂਕਿ ਫਿਰ ਉਹਦੇ ਦਿਮਾਗ 'ਚ ਹਾਵੀ ਹੋ ਜਾਏਗੀ ਚੀਜ਼ ਅਗਰ ਉਹ ਸੋਚਦੀ ਰਹੇਗੀ ਮੇਰੀ ਦਾਦੀ ਦੈਟਸ ਵੈਰੀ ਰੋਂਗ ਇਹ ਉਹਦੀ ਬੱਚੀ ਹੈ ਉਹ ਇਹ ਸੋਚੇ ਕਿ ਮੇਰੀ ਬੇਟੀ ਹੈ ਮੈਂ ਇਹਨੂੰ ਆਪਣੇ ਸੰਸਕਾਰ ਦੇਣੇ ਨੇ ਫੋਰਗੈਟ ਅਬਾਊਟ ਦਾਦੀ ਦਾਦੀ ਚਲੀ ਗਈ ਦਾਦੀ ਦੀ ਆਤਮਾ ਤੇ ਹੁਣ ਪਤਾ ਨਹੀਂ ਕਿਸ ਵਿੱਚ ਹੋਏਗੀ ਕਿਸ 'ਚ ਨਹੀਂ ਹੋਏਗੀ ਸੋ ਇਹ ਆਪਣਾ ਦਿਮਾਗ 'ਚੋਂ ਹਟਾ ਦੇਣ ਖਿਆਲ ਹਟਾ ਦੇਣ ਔਰ ਉਸ ਬੱਚੇ ਨੂੰ ਆਪਣੇ ਠੀਕ ਤਰ੍ਹਾਂ ਪਾਲਣ ਪੋਸ਼ਣ ਉਹਦਾ ਕਰਨ ਇਸ ਜੋਕ 8 ਸਾਲ ਬਾਅਦ ਉਹਦੀ ਦਾਦੀ ਨਹੀਂ ਆਈ ਵਾਪਸ ਓਕੇ
ਬਹੁਤ ਵਧੀਆ ਸੁਦਰਸ਼ਨ ਜੀ, ਵੈਸੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਇੰਜ ਹੁੰਦਾ? ਮੈਂ ਵਿਸ਼ਵਾਸ ਕਰਨੀ ਹਾਂ, ਮੈਂ ਬਿਲਕੁਲ ਵਿਸ਼ਵਾਸ, ਮੈਂ ਬੜੀ ਆਰਥੋਡਾਕਸ ਅਰਵਿੰਦ ਜੀ। ਨਹੀਂ ਇਹਦੇ ਚ ਆਰਥੋਡਾਕਸ ਦੀ ਨਹੀਂ ਕੋਈ ਗੱਲ, ਬਟ ਵਿਸ਼ਵਾਸ ਕਰਦੇ ਹੋ, ਸੋ ਇਟ ਇਜ਼ ਕਲੋਜ਼। ਜੋ ਮੈਂ ਸੁਣਿਆ, ਜੋ ਮੇਰੀ ਸਟੱਡੀ ਹੈ, ਮੈਂ ਪੁਨ ਜਨਮ ਚ ਮੇਰਾ ਬਹੁਤ ਵਿਸ਼ਵਾਸ ਹੈ ਕਿ ਹੁੰਦਾ। ਤੇ ਤੁਹਾਨੂੰ ਲੱਗਦਾ ਕਿ ਉਹ ਜ਼ਿਆਦਾ ਜਲਦੀ ਸੋਲ ਵਾਪਸ ਆ ਜਾਂਦਾ? ਬਿਲਕੁਲ ਹੁੰਦਾ, ਅਗਰ ਉਸ ਦੌਰਾਨ ਚ ਬੰਦੇ ਦੇ ਮ੍ਰਿਤੂ ਦੇ ਬਾਅਦ, ਘਰ ਦੇ ਕਿਸੇ ਬਜ਼ੁਰਗ ਦੇ ਮ੍ਰਿਤੂ ਦੇ ਬਾਅਦ ਹੁੰਦਾ ਹੈ, ਤੇ 3-4 ਮਹੀਨੇ ਦੇ ਵਿੱਚ ਅਗਰ ਉਹ ਪ੍ਰੈਗਨੈਂਟ ਹੋ ਜਾਂਦੀ ਤੇ ਰੂਹ ਆਉਂਦੀ। ਇਮੀਡੀਏਟਲੀ ਪ੍ਰੈਗਨੈਂਟ ਹੋ ਜਾਂਦੀ ਤੇ ਰੂਹ ਆਉਂਦੀ ਆ ਉਹ ਕਈਆਂ ਦੀ। ਠੀਕ ਹੈ। ਉਹ ਰੂਹਾਂ ਆਉਂਦੀਆਂ ਨੇ ਜਿਹੜੀਆਂ ਬੜੀਆਂ ਅਟੈਚ ਆਉਂਦੀਆਂ ਨੇ, ਜਿਹੜੀਆਂ ਰੂਹਾਂ ਆਪਣੀਆਂ ਮੋਹ ਮਮਤਾ ਛੱਡ ਕੇ ਜਾਂਦੀਆਂ ਨੇ ਉਹ ਨਹੀਂ ਆਉਂਦੀਆਂ। ਠੀਕ ਹੈ, ਇਹ ਮੰਨਣਾ ਹੈ ਤੁਹਾਡਾ। ਮੇਰੀ ਥਿੰਕਿੰਗ ਹੈ, ਆਈ ਮੇ ਬੀ ਰੋਂਗ। ਨੋ ਨੋ, ਦੇਰ ਇਜ਼ ਨੋ ਰਾਈਟ অর ਰੋਂਗ ਹੇਅਰ, ਯੂ ਨੋ, ਕਿਉਂਕਿ ਕੋਈ ਨੋਬਡੀ ਕੈਨ ਪ੍ਰੂਵ। ਹਾਂ, ਪੂਰੀ ਤਰ੍ਹਾਂ 100% ਕੁਝ ਪ੍ਰੂਵ ਤੇ ਹੋ ਨਹੀਂ ਸਕਦਾ। ਇਟਸ ਯਾ, ਥੈਂਕ ਯੂ ਸੋ ਮਚ ਸੁਦਰਸ਼ਨ ਜੀ। ਹੋਰ ਵੀ ਕੁਝ ਧਿਆਨ ਆਏ, ਯੂ ਨੋ, ਜ਼ਰੂਰ ਕਾਲ ਕਰੋ। ਹੈਲੋ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਅਰਵਿੰਦ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ, ਦੱਸੋ ਸੁਰਿੰਦਰ ਜੀ। ਹਾਂਜੀ, ਪਹਿਲਾਂ ਤਾਂ ਮੈਂ ਇਹ ਕਹਿਣੀ ਆ ਕਿ ਬੱਚਾ ਜਦੋਂ ਆਉਂਦਾ ਨਾ, ਉਹਦੀ ਸ਼ਕਲ ਹਜੇ ਛੋਟਾ ਹੁੰਦਾ ਏ, ਡਿਫਰੈਂਟ ਹੁੰਦੀ ਆ, ਕਿ ਕਈ ਵਾਰੀ ਤਾਂ ਮਿਲਦੀ ਹੁੰਦੀ ਏ ਪਰਿਵਾਰ ਨਾਲ, ਕਈ ਵਾਰੀ ਨਹੀਂ ਮਿਲਦੀ ਹੁੰਦੀ। ਜੀ ਜੀ, ਤੇ ਵੈਸੇ ਹੀ ਨਿਊ ਬੱਚੇ ਦੇ ਨਾਲ ਆਪਣਾ ਨਾ ਹੌਲੀ ਹੌਲੀ ਰਿਸ਼ਤਾ ਬਣਦਾ ਏ, ਰਿਸ਼ਤਾ ਤੇ ਬਣਿਆ ਵਾ ਏ ਜੀ, ਬਿਲਕੁਲ, ਪਰ ਫੇਰ ਵੀ ਉਹਨੂੰ ਨਾ ਬਣਦੇ ਨੂੰ ਟਾਈਮ ਲੱਗਦਾ ਏ। ਬਿਲਕੁਲ ਬਿਲਕੁਲ, ਕਿਉਂਕਿ ਮੇਰੇ ਵੀ ਬੇਟੀ ਹੋਈ ਤੇ ਉਹ ਨਾ ਸਾਰੇ ਕਿਹਾ ਕਰਨ ਵੀ ਇਹ ਤਾਂ ਮਤਲਬ ਗੋਰਖਿਆਂ ਵਰਗੀ ਲੱਗਦੀ ਆ, ਕੋਈ ਕੁਛ ਕਿਹਾ ਕਰੇ, ਮੈਂ ਉਹਦੇ ਬਾਰੇ ਨਾ ਸੋਚਣ ਲੱਗ ਜਾ ਕਰਾਂ। ਤੇ ਪਰ ਬਾਅਦ ਵਿੱਚ ਹੁਣ ਪਤਾ ਲੱਗਦਾ ਹੈ ਕਿ ਬੱਚੇ ਦੀ ਸ਼ਕਲ ਵੀ ਪਤਾ ਕੀ ਆ, ਬਦਲਦੀ ਰਹਿੰਦੀ ਆ। ਜੀ ਬਿਲਕੁਲ ਬਿਲਕੁਲ, ਹਾਂਜੀ। ਤੇ ਜਿਵੇਂ ਮੈਂ ਕਹਾਂ ਕਿ ਸਾਡੇ ਜਿਹੜੀ ਮੇਰੀ ਬੇਟੀ ਆ ਜਾਂ ਮੇਰੇ ਜੇਠ ਦੀਆਂ ਬੇਟੀਆਂ ਏ, ਤੇ ਉਹ ਨਾ ਸਾਰੀਆਂ ਉਦੋਂ ਸਾਰੀਆਂ ਕਹਿੰਦੀਆਂ ਹੁੰਦੀਆਂ ਸੀ ਸਾਡੀ ਦਾਦੀ ਬੜੀ ਸਖਤ ਆ, ਦਾਦੀ ਬੜੀ ਸਖਤ ਆ, ਪਰ ਹੁਣ ਸਾਰੇ ਕਹਿਣਗੇ ਅਸੀਂ ਤਾਂ ਆਪਣੀ ਦਾਦੀ ਵਰਗੇ ਆ, ਕਿਉਂਕਿ ਟਾਈਮ ਟੂ ਟਾਈਮ ਸਾਡੇ ਵਿਚਾਰ ਬਦਲਦੇ ਰਹਿੰਦੇ ਆ। ਸਹੀ ਆ, ਹਾਂਜੀ। ਤੇ ਹਰੇਕ ਜਿਹੜਾ ਨਾ ਲੱਗਦਾ ਏ ਕਿ ਸਾਡੀ ਮਾਂ ਨੂੰ ਕਿਉਂ ਕਿਹਾ ਏ, ਪਰ ਤੁਸੀਂ ਜਦੋਂ ਮੈਂ ਹੁਣ ਇੱਕ ਸੱਸ ਬਣ ਗਈ ਆ, ਲੱਗਦਾ ਏ ਕਿ ਨੂੰਹਾਂ ਨੂੰ ਪਤਾ ਨੀ ਐਵੇਂ ਸੱਸਾਂ ਕਹਿ ਦਿੰਦੀਆਂ ਏ, ਪਰ ਉਹ ਆਪਣੇ ਘਰੇ ਲਿਆਂਦਾ ਹੁੰਦਾ, ਸਾਰਾ ਕੁਛ ਕੀਤਾ ਹੁੰਦਾ, ਮੈਂ ਨੀ ਨੂੰਹਾਂ ਧੀਆਂ ਨਾਲੋਂ ਵੀ ਜ਼ਿਆਦੇ ਉਹਨਾਂ ਤੇ ਮਿਹਰ ਹੁੰਦੀ ਆ। ਜੇ ਕੁਛ ਕਹਿਣੇ ਆ ਨਾ, ਉਹਦੇ ਵਿੱਚ ਕੋਈ ਠੀਕ ਆ, ਕੋਈ ਬਰਦਾਸ਼ਤ ਕਰ ਸਕਦੀ ਹੈ, ਕੋਈ ਨਹੀਂ ਕਰ ਸਕਦੀ, ਪਰ ਕਦੇ ਵੀ ਮਾਇਆ ਨਹੀਂ ਹੈ, ਨਹੀਂ ਗਲਤ ਨਹੀਂ ਹੁੰਦਾ ਕੋਈ ਵੱਡਾ ਬੰਦਾ। ਠੀਕ ਹੈ, ਵਿਚਾਰ ਡਿਫਰੈਂਟ ਹੁੰਦੇ ਆ, ਹਰ ਬੰਦੇ ਦੇ ਵਿਚਾਰ ਡਿਫਰੈਂਟ ਆ ਜੀ, ਬਿਲਕੁਲ, ਹੋਰ ਮਾਹੌਲ ਦੇ ਵਿੱਚ ਪਲੇ ਹੁੰਦੇ ਆਪਾਂ ਸਾਰਿਆਂ ਦਾ ਡਿਫਰੈਂਟ ਹੁੰਦਾ ਏ। ਬਿਲਕੁਲ ਸਹੀ, ਤੇ ਕੋਈ ਦਾਦੀ ਜਿਹੜੀ ਹੈਗੀ ਆ ਨਾ, ਮਤਲਬ ਜੇ ਉਹ ਮੇਰੀ ਮੰਮੀ ਨੂੰ ਵੀ ਕੁਛ ਕਹਿੰਦੀ ਆ, ਇਹ ਕਹਿਣ ਕਹਾਉਣ ਤੇ ਚੱਲਦਾ ਹੀ ਆਇਆ, ਸਾਨੂੰ ਸਾਡੀਆਂ ਮਾਵਾਂ ਕਹਿੰਦੀਆਂ ਸੀ, ਹੁਣ ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਆ। ਹਾਂ ਬਿਲਕੁਲ, ਤੇ ਜੇ ਹੁਣ ਰਸਤੇ ਤੇ ਲਿਆਉਣਾ ਏ ਬੱਚਿਆਂ ਨੂੰ, ਤੇ ਕਹਿਣਾ ਹੀ ਪੈਂਦਾ ਏ, ਨੂੰਹਾਂ ਨੂੰ ਵੀ ਕਹਿਣਾ ਪੈਂਦਾ ਏ, ਇਹਦੇ ਨਾਲ ਇਹ ਨੀ ਹੁੰਦਾ, ਤੇ ਸਾਡੇ ਵਿਚਾਰ ਬਿਲਕੁਲ ਉਸ ਥਾਂ ਤੇ ਉਸ ਉਮਰ ਵਿੱਚ ਆ ਕੇ ਅਸੀਂ ਉਵੇਂ ਹੋ ਜਾਂਦੇ। ਠੀਕ ਹੈ ਸੁਰਿੰਦਰ ਜੀ, ਬਹੁਤ ਵਧੀਆ। ਸੋ ਤੁਸੀਂ ਇਨ ਅ ਵੇ, ਤੁਸੀਂ ਜ਼ਰੂਰ ਕੋਈ ਹੋਰ ਹੋਏ ਤੇ ਜ਼ਰੂਰ ਯੂ ਨੋ ਜੁਆਇਨ ਕਰਿਓ, ਦੁਬਾਰਾ ਕਾਲ ਕਰਿਓ, ਕੁਛ ਡਿਸਕਸ਼ਨ 'ਚ ਹੋਰ ਧਿਆਨ ਆ ਜਾਂਦਾ। ਪਰ ਜਿਵੇਂ ਸੁਰਿੰਦਰ ਜੀ ਕਹਿ ਰਹੇ ਹੈ, ਇੱਕ ਮੈਨੂੰ ਗੱਲ ਇਹ ਵੀ ਸੁਣਨ 'ਚ ਆਈ ਹੈ, ਉਹ ਜੋ ਕਹਿ ਰਹੇ ਨੇ ਕਿ ਮੰਨਦੇ ਹਾਂ ਕਿ ਸੁਦਰਸ਼ਨ ਜੀ ਨੇ ਕਿਹਾ, ਗਿਆਨ ਸਿੰਘ ਜੀ ਨੇ ਕਿਹਾ ਕਿ ਨਹੀਂ ਉਹ ਆਪਣੇ ਮਨ ਦੀ ਤੁਹਾਡੀ ਹੈਗੀ ਹੈ, ਉਹ ਨਹੀਂ ਆ ਰਹੇ, ਉਹ ਨਹੀਂ ਹੈਗੇ, ਬਟ ਇੱਕ ਓਪਰਚੁਨਿਟੀ ਇਹ ਵੀ ਲੱਗਦਾ ਹੈ ਕਿ ਤੁਸੀਂ ਉਸ ਚੀਜ਼ ਨੂੰ ਆਪਣੀ ਦਾਦੀ ਨੂੰ ਨਾ ਮਾਫ਼ ਕਰ ਦਿਓ, ਮਤਲਬ ਉਸ ਚੀਜ਼ ਨੂੰ ਅੰਡਰਸਟੈਂਡ ਕਰੋ ਕਿ ਉਹ ਕਿਸ ਤਰ੍ਹਾਂ ਗਰੋ ਅਪ ਹੋਈ ਹੋਏਗੀ, ਉਹਦੀ ਮਦਰ ਨੇ ਉਹਦੀ ਕੀ ਸਿਚੁਏਸ਼ਨਸ ਹੋਣਗੀਆਂ, ਕੀ ਉਹਨਾਂ ਨੂੰ ਯੂ ਨੋ ਸ਼ੀ ਡਿਡ ਨੋ ਬੈਟਰ ਇਨ ਅ ਵੇ, ਜੋ ਵੀ ਉਹਨਾਂ ਨੇ ਕੀਤਾ, ਜਿਸ ਤਰ੍ਹਾਂ ਸੁਰਿੰਦਰ ਜੀ ਨੇ ਕਿਹਾ ਕਿ ਉਸ ਵੇਲੇ ਵਾਸਤੇ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਕੀਤਾ, ਔਰ ਪਤਾ ਨਹੀਂ ਤੁਹਾਡੀ ਮਦਰ ਨੇ ਵੀ ਉਸਨਾ ਸੀਰੀਅਸਲੀ ਲਿਆ ਕਿ ਨਹੀਂ ਲਿਆ, ਪਰ ਤੁਸੀਂ ਜਿੰਨਾ ਜ਼ਿਆਦਾ ਲਿਆ ਹੋਇਆ, ਸੋ ਯੂ ਹੈਵ ਟੂ ਲੀਵ ਦੈਟ ਅਲੋਨ। ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਐਂਡ ਕਮ ਬੈਕ। ਸਾਰਿਆਂ ਦਾ ਫਿਰ ਸਵਾਗਤ ਹੈ। ਗੱਲ ਹੋ ਰਹੀ ਹੈ ਇੱਕ ਯੰਗ ਮੌਮ ਨਾਲ, ਜਿਹਨੂੰ ਲੱਗਦਾ ਹੈ ਕਿ ਮੇਰੀ ਡਾਟਰ ਦੇ ਰਾਹੀਂ ਮੇਰੀ ਦਾਦੀ ਵਾਪਸ ਆ ਗਈ ਹੈ। ਆਈ ਨੋ ਇਟਸ ਡਿਬੇਟੇਬਲ, ਆਈ ਨਹੀਂ ਆਈ, ਜ਼ਿਆਦਾ ਗੈਪ ਪਿਆ,
ਯੂ نو ਸਾਰੇ ਜਿਹੜੇ ਗੱਲਬਾਤ ਦੇ ਖਾਸ ਤੌਰ ਤੇ ਕਈ ਵਿਊਅਰਸ ਹੈ ਉਹਨਾਂ ਨੂੰ ਲੱਗਦਾ ਹੈ ਕਿ ਨਹੀਂ ਇੰਜ ਨਹੀਂ ਹੋ ਸਕਦਾ। ਆਮ ਤੌਰ ਤੇ ਵੀ ਅਸੀਂ ਮੰਨਦੇ ਹਾਂ ਕਿ ਸਾਡੇ ਫੀਅਰਸ ਔਰ ਸਾਡਾ ਫੇਥ ਦੋਨੋਂ ਬੜੇ ਪਾਵਰਫੁਲ ਹੈ। ਯੂ نو ਕਿਸ ਨੂੰ ਅਸੀਂ ਜ਼ਿਆਦਾ ਅਟੈਂਸ਼ਨ ਦਿੰਦੇ ਹਾਂ, ਕਿਸ ਨੂੰ ਆਪਣੀ ਜਗ੍ਹਾ ਜ਼ਿਆਦਾ ਦੇ ਦਿੰਦੇ ਹਾਂ ਅਤੇ ਉਹ ਕੰਮ ਕਰਨ ਲੱਗ ਜਾਂਦਾ। ਸੋ ਹੋ ਸਕਦਾ ਇਹਨਾਂ ਦਾ ਫੀਅਰ ਔਰ ਸਾਰੀਆਂ ਥੋਟਸ ਜਿਹੜੀਆਂ ਹੈ ਕਿ ਉਹ ਪਰਸਨੈਲਿਟੀ ਬੜੀ ਹਾਵੀ ਕਰਦੀ ਸੀ ਅਤੇ ਇਸ ਪਿੱਛੇ ਇੰਝ ਲੱਗ ਰਿਹਾ ਹੋਏ, ਬਟ ਵਟ ਐਵਰ ਇਟ ਇਜ਼ ਸ਼ੀ ਇਜ਼ ਫੀਲਿੰਗ ਲਾਈਕ ਦੈਟ, ਤਾਂ ਬਹੁਤ ਜ਼ਰੂਰੀ ਹੈ ਕਿ ਤੁਸੀਂ ਉਹਨਾਂ ਨਾਲ ਗੱਲ ਕਰੋ। ਸੋ ਲੈਟ ਮੀ ਸੀ ਸਾਰੇ ਕੀ ਕਹਿ ਰਹੇ ਹੈ, ਇਹਨਾਂ ਨੂੰ ਪੁੱਛਦੇ ਹਾਂ। ਹੈਲੋ, ਹਾਂਜੀ ਨਸੀਬ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਤਾਂ ਕਹਿੰਦੀ ਆ ਕੁੜੀ 100% ਰਹੂਗਾ। ਅੱਛਾ ਜੀ, ਇਹਨੂੰ ਡਾਕਟਰ ਕੋਲੇ ਜਾਣਾ ਚਾਹੀਦਾ। ਠੀਕ ਹੈ, ਪਤਾ ਕਿਉਂ? ਕਹਿੰਦੇ ਜੇ ਦਾਦੀ ਆਉਂਦੀ ਹੋਵੇ ਤਾਂ ਇਦੂ ਤਾਂ ਰੱਬ ਇਦੂ ਹੋਰ ਕੀ ਚੰਗਾ, ਦਾਦੀ ਥੋੜੋ ਵਿਚਾਰੀ ਇੱਡੀ ਛੇਤੀ ਜਨਮ ਲੈ ਲੂਗੀ, ਜਾਂ ਉਹ ਕਹਿੰਦਾ 84 ਦੇ ਗੇੜ ਚ ਜਾਂ ਸੁਰਗਾ ਚ ਚਲੀ ਗਈ। ਇਹ ਬੱਚੀ ਨਾਲ ਇਸ ਤਰ੍ਹਾਂ ਦਾ ਵਿਹਾਰ ਨਾ ਕਰੇ 3 ਮਹੀਨੇ ਦੇ ਨਾਲ। ਹਾਂ ਨਹੀਂ, ਵਿਹਾਰ ਨਹੀਂ ਕਰ ਰਹੀ, ਬਸ ਆਪਣਾ ਸ਼ੇਅਰ ਕਰ ਰਹੀ ਆਪਣੇ ਮਨ ਦੀ ਗੱਲ। ਉਹਨੇ ਸ਼ੇਅਰ ਕੀਤੀ ਇੱਕ ਮਨ ਚੋਂ ਕੱਢ ਦੇਵੇ ਗੱਲ, ਦਾਦੀ ਨਹੀਂ ਆ ਸਕਦੀ। ਠੀਕ, ਐ ਕਹੇ ਵੀ ਨਾਨੀ ਵੀ ਹੋ ਸਕਦੀ ਆ। ਆਪਾਂ ਜਦੋਂ ਬੱਚਾ 15 ਸਾਲ ਦਾ ਹੁੰਦਾ ਨਾ, ਕੁੜੀ ਜਾਂ ਮੁੰਡਾ, ਆਪਾਂ ਇਹ ਕਹਿੰਦੇ ਹੁੰਦੇ ਆ ਇਹ ਭੂਆ ਵਰਗਾ ਸੁਭਾਅ ਹੈ, ਸੁਭਾਅ ਕਹਿ ਸਕਦੇ ਆ, ਪਰ ਉਹ ਆ ਨਹੀਂ ਸਕਦਾ, ਸੱਚੀ ਉਹ ਨਹੀਂ ਹੁੰਦਾ। ਠੀਕ ਹੈ, ਕੋਲੇ ਰਹਿ ਕੇ ਜੇ ਦਾਦੀ ਕੋਲੇ ਰਹੂ ਤਾਂ ਦਾਦੀ ਵਰਗਾ ਸੁਭਾਅ, ਨਾਨੀ ਕੋਲੇ ਰਹੂ ਨਾਨੀ ਵਰਗਾ ਸੁਭਾਅ, ਭੂਆ ਕੋਲੇ ਰਹੂ ਭੂਆ ਵਰਗਾ ਸੁਭਾਅ। ਵਾਰੀਆਂ ਭੂਆ ਹੁੰਦੀਆਂ, ਕਈ ਵਾਰ ਕਹਿੰਦੇ ਨਾ ਦੀ ਭੂਆ ਵਾਂਗੂ ਹੀ ਕਰਦੀ ਹੈ, ਪਰ ਇਹ ਨਹੀਂ ਵੀ ਜਨਮ ਲੈ ਲੂ ਦਾਦੀ ਇਹਦੇ ਘਰੇ, ਕਦੇ ਵੀ ਨਹੀਂ ਹੋ ਸਕਦਾ। ਫੁੱਲ ਪਰ ਬੱਚੀ ਆ, ਉਹਨੂੰ ਪਾਲੇ ਵਧੀਆ ਪਿਆਰ, ਧੀ ਵਾਲਾ ਉਹਨੂੰ ਧੀ ਵਾਲਾ ਪਿਆਰ ਦੇਵੇ, ਠੀਕ ਹੈ, ਨਾ ਕਿ ਦਾਦੀ ਵਾਲਾ। ਓਕੇ ਓਕੇ, ਬਹੁਤ ਵਧੀਆ, ਕਦੇ ਵੀ ਨਹੀਂ ਹੋ ਸਕਦਾ ਕਿ ਦਾਦੀ ਇਹਦੇ ਘਰੇ ਜਨਮ ਲਊਗੀ। ਬਹੁਤ ਹੁਣ ਆਹ ਸਾਲ ਕੁੜੀਆਂ ਦਾ, ਲੱਖਾਂ ਹੀ ਕੁੜੀਆਂ ਹੋਈਆਂ ਘਰ ਘਰ, 18 ਚ ਮੁੰਡੇ ਹੋਏ, 90 ਚ ਕੁੜੀਆਂ ਹੋਈਆਂ। ਦਾਦੀਆਂ ਮਾਮੀਆਂ ਨਾਨੀਆਂ ਥੋੜੋ ਕੇ ਬਾਅਦ ਚ ਆਉਂਦੀਆਂ ਹੁੰਦੀਆਂ, ਇਹ ਸੀਜ਼ਨ ਹੀ ਕੁੜੀਆਂ ਦਾ। ਠੀਕ, ਕਦੇ ਇਹਨਾਂ ਸੋਚੇ ਭੁੱਲ ਕੇ ਵੀ ਉਹਦਾ ਪਿਆਰ ਕਰੇ, ਧੀ ਧੀ ਵੱਲੋਂ ਵੀ ਜਾਊਗੀ ਤਾਂ ਵੱਡੀ ਹੋਈ ਨਾ, ਇਹੀ ਧੀ ਉਹਨੂੰ ਕਹੂਗੀ ਤੂੰ ਮੈਨੂੰ ਕੀ ਇਹ ਗੱਲ ਕਿਉਂ ਕਹੀ, ਮੈਂ ਤੇਰੀ ਦਾਦੀ ਵਰਗੀ ਕਿਉਂ ਹੋਊਂਗੀ, ਮੈਂ ਤਾਂ ਆਪਦੀ ਭੂਆ ਵਰਗੀ ਹੋਊਂਗੀ। ਠੀਕ ਸਰ, ਕਹਿੰਦੇ ਅਸੀਂ ਮੇਰੇ ਬੱਚੇ ਨੂੰ ਕਈ ਵਾਰ ਕਹਿ ਦਿੰਦੇ ਹਾਂ ਉਹ ਸੁਨੱਖਾ ਬਹੁਤ ਜਵਾਨ ਆ, ਸਾਰੇ ਗੱਭਰੂ ਹੋਏ ਲੈ, ਦਾਦਾ ਇਹੋ ਜਿਹਾ ਸੀ, ਦਾਦੇ ਵਰਗਾ ਮੱਥੇ ਲੱਗਿਆ ਹੋਣਾ, ਆਹ ਮਾਮੇ ਵਰਗਾ, ਮੇਰੇ ਭਰਾ ਵੀ ਇਹੋ ਜਿਹੇ ਆ, ਐਂ ਤਾਂ ਬੰਦਾ ਕਹਿ ਸਕਦਾ। ਤੇ ਪਰ ਇਹ ਨੀ ਗੱਲ ਕਹਿ ਸਕਦਾ ਮੇਰੇ ਘਰ ਦਾਦੀ ਨੇ ਜਨਮ ਲੈ ਲਿਆ, ਇਹ ਕੁੜੀ ਭੁਲੇਖੇ ਚ ਨਾ ਰਵੇ, ਕੁੜੀ ਨੂੰ ਧੀ ਵਾਲਾ ਪਿਆਰ ਦੇਵੇ ਤੇ ਧੀਆ ਇਹਨੂੰ ਵਧੀਆ ਸਮਝੂਗੀ, ਤੇ ਮੁੰਡੇ ਨੂੰ ਨੀ ਕਹਿੰਦੀ ਦਾਦੇ ਵਰਗਾ। ਨਹੀਂ ਉਹ ਲੱਗਿਆ ਉਹਨੇ ਆਪਣਾ ਸ਼ੇਅਰ ਕੀਤਾ, ਇਹ ਨਹੀਂ ਗੱਲ ਕਿ ਦਾਦੀਆਂ ਮਾੜੀਆਂ ਨੇ ਬਿਲਿਆ ਹੁੰਦੀਆਂ, ਮੇਰੇ ਬਹਿਣ ਤੇ ਭੈਣ ਜੀ, ਦਾਦੀਆਂ ਕਦੇ ਨਹੀਂ ਮਾੜੀਆਂ ਹੁੰਦੀਆਂ, ਐਵੇਂ ਇੱਕ ਭੁਲੇਖਾ ਹੈ, ਦੋਨੇ ਹੱਥੇ ਤਾੜੀ ਵੱਜਦੀ ਆ। ਹਾਂ ਬਿਲਕੁਲ, ਨਹੀਂ ਉਹ ਮੰਨਦੀ ਹੈ ਕਿ ਮੈਂ ਐਸੀ ਏਜ ਵਿੱਚ ਸੀਗੀ ਕਿ ਮੈਂ ਜਿਵੇਂ ਰਿਬੈਲੀਅਸ ਏਜ ਵਿੱਚ ਬੱਚਾ ਹੁੰਦਾ 16-17 ਦਾ, ਤੇ ਉਹਨੇ ਉਹ ਜਵਾਬ ਦਿੱਤਾ, ਹੁਣ ਉਹ ਐਕਚੁਅਲੀ ਇਹ ਵੀ ਰੀਜ਼ਨ ਹੈ, ਤੁਸੀਂ ਬੜੀ ਸਹੀ ਗੱਲ ਕੀਤੀ ਹੈ ਕਿ ਇਹਨੂੰ ਆਪਣਾ ਥੋੜਾ ਗਿਲਟ ਵੀ ਹੈ ਕਿ ਮੈਂ ਉਹਨਾਂ ਨਾਲ ਇੰਜ ਕਿਉਂ ਕੀਤਾ। ਨਹੀਂ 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 ਨਹੀਂ, ਇਹਦੀ ਇਹ ਨਹੀਂ ਹੁੰਦਾ, ਅਗਰ ਇਕੱਲੀ ਇਹ ਦਾਦੀ ਮਾੜੀ ਸੀ, ਕਈ ਕਈ ਦਾਦੀਆਂ ਸਿਆਣੀਆਂ ਵੀ ਹੁੰਦੀਆਂ, ਘਰ 'ਚ ਰੋਹਬ ਹੁੰਦਾ, ਤੇ ਮਾਂ ਆਮ ਹੀ ਗੱਲ ਸੱਸਾਂ ਨੂੰਹਾਂ ਸੱਸਾਂ ਦੀ ਇਹਦੀ ਇਕੱਲੀ ਦਾਦੀ ਨਾਲ ਨਹੀਂ ਹੋਈ, ਇਹਦੇ ਪਹਿਲੇ ਰਿਵਾਜ਼ 'ਚ ਦਾਦੀਆਂ ਸੱਸਾਂ ਅੱਗੇ ਰੋਹਬ ਰੱਖਦੀਆਂ ਸੀ ਨੂੰਹਾਂ ਤੇ। ਸਹੀ ਹੈ, ਸਹੀ, ਅੱਜ ਕੱਲ੍ਹ ਨੂੰਹਾਂ ਰੱਖਦੀਆਂ, ਨੂੰਹਾਂ ਤੋਂ ਜੇ ਧੀ ਬਣਾ ਕੇ ਰੋਹ ਨੂੰਹ ਨਾ, ਰੋਹ ਮੰਮਾ ਕਹਿੰਦੀ ਹੈ, ਮੰਮਾ ਜੀ ਕਰਦੀ ਹੈ ਜੀ। ਬਹੁਤ ਵਧੀਆ ਨਸੀਬ ਜੀ, ਥੈਂਕ ਯੂ ਸੋ ਮਚ। ਹੋ ਸਕਦਾ ਭੁਲੇਖੇ ਚ ਨਾ ਰਵੇ, ਆਪਦੀ ਧੀ ਨੂੰ ਧੀ ਵਾਲਾ ਪਿਆਰ ਦੇਵੇ, ਧੀ ਵੱਲੋਂ ਵੀ ਜਾਊਗੀ। ਠੀਕ ਹੈ, ਬਹੁਤ ਵਧੀਆ, ਥੈਂਕ ਯੂ ਫੋਰ ਕਾਲਿੰਗ, ਕਿਉਂਕਿ ਇਹ ਬੜਾ ਜ਼ਰੂਰੀ ਹੈ ਇਸ ਕੁੜੀ ਨੂੰ ਸੁਣਨਾ। ਹੈਲੋ, ਹਾਂਜੀ ਬੇਟੇ, ਸਤਿ ਸ਼੍ਰੀ ਅਕਾਲ। ਹਾਂਜੀ ਆਂਟੀ ਜੀ, ਦੱਸੋ ਕੀ ਕਹਿੰਦੇ ਹੋ। ਮੈਂ ਕਹਿੰਦੀ ਹਾਂ ਲੋਕ ਤਾਂ ਖੁਸ਼ ਹੁੰਦੇ ਹਨ, ਦਾਦੀਆਂ ਤੇ ਗਈ ਨਾਨੀ ਭੂਆ ਤੇ ਮਾਸੀ ਤੇ ਦਾਦੀ ਤੇ ਨਹੀਂ ਬਣਦੀ, ਇਹਨਾਂ ਨੂੰ ਐਵੇਂ ਵਿਸ਼ਵਾਸ ਤੇ ਭਰਮ ਪੈ ਗਿਆ ਹੈ। ਜਦੋਂ ਬੱਚਾ ਬੋਲਣ ਲੱਗਦਾ ਨਾ ਬੇਟੇ, ਜਿਵੇਂ ਆਪਾਂ ਉਹਨਾਂ ਨੂੰ ਭਾਸ਼ਾ ਸਿਖਾਉਣੀ ਉਸੇ ਤੇ ਚੱਲਦੇ ਨੇ। ਜੇ ਉਹ ਕੁੜੀ ਆਪਣੀ ਬੋਲੀ ਸਿਖਾਏ ਕਰੇਗੀ, ਆਪਣੇ ਤਰ੍ਹਾਂ ਹੀ ਬੋਲੇਗੀ, ਆਪਣੇ ਤਰ੍ਹਾਂ ਨਾਲ ਸਾ ਕੇ ਖੜਾ ਕੇ ਬੋਲੇਗੀ ਤਾਂ ਆਪੇ ਮਾਂ ਵਰਗੀ ਬਣ ਜਾਏਗੀ। ਜਦੋਂ ਬੱਚਾ ਬੋਲਣਾ ਸ਼ੁਰੂ ਕਰਦਾ ਨਾ, ਉਹਦਾ ਹੀ ਆਪਾਂ ਉਹਨਾਂ ਨੂੰ ਬੱਚਿਆਂ ਨੂੰ ਰਸਤੇ ਚ ਪਾਉਂਦੇ ਹਾਂ। ਤੇ ਜਿਵੇਂ ਆਪਾਂ ਬੁਲਾਵਾਂਗੇ ਬੱਚੇ ਉਵੇਂ ਬੋਲਣਾ, ਤਾਂ ਇੰਨੀ ਡਰੀ ਪਈ ਜੀ, ਕੋਈ ਗੱਲ ਨੀ, ਜੇ ਦਾਦੀ ਤੇ ਥੋੜਾ ਬਹੁਤ ਹੋ ਵੀ ਜਾਏਗੀ, ਦਾਦੀ ਤੇ ਇਸ ਕੁੜੀ ਦੀ ਹੈ ਨਾ। ਠੀਕ ਠੀਕ ਹੈ, ਦਾਦੀ ਕਿਹੜੀ ਮੰਗ ਕੇ ਲੈਂਦੀ ਸੀ, ਜੇ ਦਾਦੀ ਤੇ ਜਾਏਗੀ ਲੋਕੀ ਦਾਦੀਆਂ ਨਾਨੀਆਂ ਤੇ ਭਾਲਦੇ ਨੇ, ਤੇ ਉਹ ਚਲੇ ਜਾਣਗੇ ਦੁਨੀਆਂ ਤੇ, ਨਿਸ਼ਾਨੀਆਂ ਛੱਡ ਜਾਂਦੇ ਨੇ, ਦਾਦੇ ਵਰਗੀ, ਨਾਨੀ ਵਰਗੀ, ਮਾਮੇ ਵਰਗੀ, ਜਾਂ ਵੇਖਾ ਭੂਆ ਮਾਸੀ ਵਰਗੀ, ਤੇ ਬੜੀ ਖੁਸ਼ੀ ਹੋ ਜਾਂਦੀ ਇਹਦੇ ਚ, ਮਾਂ ਵਰਗੀ, ਪਿਓ ਵਰਗੀ। ਬਹੁਤ ਵਧੀਆ ਆਂਟੀ ਜੀ, ਸੋ ਤੁਸੀਂ ਵੀ ਇਹੀ ਕਹਿ ਰਹੇ ਹੋ ਕਿ ਵਰਗਾ ਹੋ ਸਕਦਾ, ਪਰ ਉਹ ਨਹੀਂ ਹੈ ਕਿ ਯੂ نو ਸੋਲ ਵਾਪਸ ਆ ਗਈ ਹੈ, ਐਸਾ ਕੁਝ ਨਹੀਂ ਹੈ, ਐਸਾ ਪ੍ਰੋਬਲਮ ਨਹੀਂ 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 ਇਹ ਵਹਿਮ ਹੈ ਨਾ।
ਐਵੇਂ ਦੇ ਮਨ ਚ ਵਹਿਮ ਆ ਗਿਆ ਬੱਚੇ ਨੂੰ ਪਿਆਰ ਕਰੇ, ਜਦੋਂ ਬੋਲਣ ਸਿੱਖੇਗਾ ਸੋਹਣਾ ਬੋਲੇ, ਆ ਮਿੱਠਾ ਮਿੱਠਾ ਬੋਲੇਗੀ, ਬੱਚਾ ਵੀ ਮਿੱਠਾ ਬੋਲਣਾ ਜ਼ਰੂਰੀ। ਦਾਦੀ ਦਾਦੀ ਕਰੀਏ, ਦਾਦੀ ਵੀ ਤੇਰੀ, ਕੋਈ ਗੱਲ ਨੀ, ਜੇ ਥੋੜਾ ਬਹੁਤ ਦਾਦੀ ਦਾ ਹਿਸਾਬ ਹੋ ਵੀ ਜਾਏਗਾ ਤਾਂ ਕਹੇਗਾ ਮੇਰੀ ਦਾਦੀ ਵਰਗੀ ਮੇਰੀ ਕੁੜੀ ਏ, ਤਾਂ ਖੁਸ਼ੀ ਹੋਣੀ ਚਾਹੀਦੀ ਸਿਰੋਂ। ਬਹੁਤ ਵਧੀਆ, ਥੈਂਕ ਯੂ ਸੋ ਮਚ ਆਂਟੀ। ਹੋਰ ਪੁੱਛਦੀ ਆ ਕੀ ਕਹਿ ਰਹੇ ਨੇ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ ਜੀ? ਮੈਂ ਕਸ਼ਮੀਰ ਬੋਲ ਰਹੀ ਹਾਂ। ਹਾਂਜੀ ਹਾਂਜੀ, ਸਵਾਗਤ ਹੈ ਕਸ਼ਮੀਰ ਜੀ, ਕੀ ਕਹਿੰਦੇ ਹੋ? ਕੈਲੀਫੋਰਨੀਆ ਤੋਂ। ਮੈਂ ਸਮਝ ਰਹੀ ਹਾਂ ਵੀ ਇਹ ਜਿਹੜਾ ਬੇਟੀ ਕਹਿੰਦੀ ਹੈ ਨਾ, ਇਹਨੂੰ ਵਹਿਮ ਆ, ਇਹਦੇ ਆਪਣੇ ਮਨ ਦੀ ਸੋਚ ਇਸ ਤਰ੍ਹਾਂ ਦੀ ਆ, ਇਹ ਕਦੀ ਨੀ ਹੋ ਸਕਦਾ, ਇਹ ਕਦੀ ਨੀ ਹੋ ਸਕਦਾ। ਇਹ ਆ ਵੀ ਉਹ ਜੋ ਜੋ ਮਾਂ ਇੱਕ ਚਾਹੇ ਤੇ ਉਹ ਸਾਧੂ ਵੀ ਜੰਮ ਸਕਦੀ ਹੈ, ਮਾਂ ਚਾਹੇ ਤੇ ਜਿਸ ਤਰ੍ਹਾਂ ਮਰਜ਼ੀ ਹੈ। ਇਹਦੀ ਮਨ ਦੀ ਸੋਚ ਹੈ, ਜਾਂ ਤੇ ਇਹਨੂੰ ਫੋਬੀਆ ਵੀ ਦਾਦੀ ਨਾਲ ਕੁਛ ਇਹਨੇ ਵੱਧ ਕੀਤਾ, ਇਹਨੂੰ ਡਰ ਰਹਿੰਦਾ ਵੀ ਮੇਰੇ ਨਾਲ ਸ਼ਾਇਦ ਹੋ ਸਕਦਾ। ਜੀ ਜੀ ਜੀ, ਨਹੀਂ ਸਹੀ ਕਹਿੰਦੇ ਹੋ, ਮਨ ਦੀ ਸੋਚ ਹੈ। ਔਰ ਫਿਰ ਉਹਨੂੰ ਇਹ ਫੀਲਿੰਗ ਹੈਗੀ ਹੈ ਕਿ ਅਗਰ ਇਹਨੂੰ ਵੀ ਜ਼ਿਆਦਾ ਸਮਝ ਹੁੰਦੀ ਉਸ ਵੇਲੇ, ਤੇ ਉਸ ਤਰ੍ਹਾਂ ਦਾ ਵਰਤਾਵ ਜਾਂ ਰਿਐਕਟ ਨਾ ਕਰਦੀ ਦਾਦੀ ਨੂੰ ਜਿਵੇਂ ਇਹਨੇ ਕੀਤਾ। ਤੁਸੀਂ ਵੇਖੋ ਨਾ, ਇੱਕ ਬੰਦਾ ਕਿਸੇ ਨੂੰ ਮਾਫ਼ ਕਰ ਸਕਦਾ ਤੇ ਆਪਣੇ ਆਪ ਨੂੰ ਮਾਫ਼ ਨਹੀਂ ਕਰ ਸਕਦਾ। ਜਿਹੜੀ ਆਪਣੇ ਕੋਲ ਗਲਤੀ ਹੁੰਦੀ ਉਹ ਆਪਣੇ ਆਪ ਨੂੰ ਚੁੱਭਦੀ ਰਹਿੰਦੀ, ਚੁੱਭਦੀ ਰਹਿੰਦੀ ਵੀ ਮੈਂ ਕਿਉਂ ਕਿਹਾ, ਮੈਂ ਕਿਉਂ ਕਿਹਾ, ਹੈਨਾ। ਸਹੀ ਕਹਿੰਦੇ ਹੋ, ਆਪਣੇ ਆਪ ਨੂੰ ਕ੍ਰਿਟਿਕ। ਹਾਂ, ਥੈਂਕ ਯੂ। ਜੇ ਹੁਣ ਇਹ ਲੋਕੀ ਵੇਖੋ ਪ੍ਰੈਗਨੈਂਸੀ ਵਿੱਚ ਪਾਠ ਕਰਦੇ ਆ ਬੱਚੇ ਨੂੰ, ਉਹੋ ਜਿਹੇ ਸੰਸਕਾਰ ਬਣਦੇ ਆ। ਇਹ ਚੰਗੀ ਸੋਚ ਇਹਦੇ ਦਿਮਾਗ 'ਚ, ਸੋਚ ਦਾਦੀ ਵਾਲੀ ਰਹਿੰਦੀ ਹੈ 24 ਘੰਟੇ, ਤੇ ਉਹੋ ਜਿਹੀ ਸੋਚ ਇਹਨੂੰ ਫੀਲ ਹੁੰਦੀ ਆ, ਹੈਨਾ। ਇਹਨੂੰ ਆਪਣਾ ਮਨ ਬਦਲਣਾ ਪੈਣਾ, ਮਨ ਬਦਲਣਾ ਪੈਣਾ। ਸੋਚ ਆਉਂਦੇ ਹੁੰਦੇ ਆ ਜਿਉਂਦਿਆਂ ਦੀਆਂ ਚੁਗਲੀਆਂ ਤੇ ਮਰਿਆਂ ਦੀਆਂ ਸਿਫਤਾਂ ਲੋਕੀ ਕਰਦੇ ਆ, ਨਾ ਕਿ ਉਦਾਂ ਤੋਂ ਫੋਬੀਆ ਰੱਖਦੇ ਆ, ਡਰ ਰੱਖਦੇ ਆ। ਤੁਸੀਂ ਆਪ ਸੋਚੋ। ਜੀ ਜੀ ਜੀ, ਬਹੁਤ ਵਧੀਆ ਕਸ਼ਮੀਰ ਜੀ, ਤੁਸੀਂ ਯਾਦ ਕਰਾ ਰਹੇ ਹੋ ਉਹਨਾਂ ਨੂੰ ਕਿ ਜ਼ਰੂਰ ਉਹਨਾਂ ਦੀਆਂ ਚੰਗਾਈਆਂ ਯਾਦ ਕਰੋ। ਐਂਡ ਬਾਕੀ ਇਹ ਸਾਰਿਆਂ ਨੇ ਰਲ ਕੇ ਹੀ ਕਿਹਾ ਕਿ ਇਹ ਜਿਹੜੀ ਮਨ ਦੀ ਉਪਜ ਹੈ, ਇੱਕ ਫੀਅਰ, ਇੱਕ ਜੋ ਤੁਸੀਂ ਖੁਦ ਮੈਨੂੰ ਕਿਹਾ ਕਿ ਮੈਨੂੰ ਗਿਲਟੀ ਫੀਲਿੰਗ ਹੁੰਦੀ ਹੈ ਕਿਸੇ ਵੇਲੇ ਕਿ ਮੈਂ ਇੰਝ ਨਾ ਕਰਦੀ ਅਗਰ ਮੈਂ ਸਿਆਣੀ ਹੁੰਦੀ। ਸੋ ਉਹ ਸਾਰੀਆਂ ਚੀਜ਼ਾਂ ਕਰਕੇ ਇਹ ਫੀਲਿੰਗ ਆ ਰਹੀ ਹੈ। ਔਰ ਅੱਗੇ ਹੋਰ ਗੱਲ ਕਰਦੇ ਹਾਂ, ਇਸ ਤੋਂ ਪਹਿਲੇ ਕਿ ਮੈਂ ਹੋਰ ਤੁਹਾਨੂੰ ਦੱਸਾਂ, ਮੈਂ ਜ਼ਰੂਰ ਦੱਸਾਂ ਕਿ ਕੱਲ੍ਹ ਜ਼ਰੂਰ ਤੁਸੀਂ ਟਿਊਨ ਇਨ ਕਰਨਾ, ਡਾਕਟਰ ਨਵਦੀਪ ਸ਼ਰਮਾ ਜਿਹੜੇ ਤੁਸੀਂ ਪ੍ਰੋਗਰਾਮ ਉਹਨਾਂ ਦਾ ਦੇਖਦੇ ਵੀ ਹੋ ਹੈਲਥ ਪਲੱਸ ਦੇ ਵਿੱਚ, ਆਯੁਰਵੈਦਿਕ ਡਾਕਟਰ, ਉਹ ਇੰਡੀਆ ਦੇ ਟੂਰ ਦੇ ਇੱਥੇ US ਟੂਰ 'ਚ ਕਰ ਰਹੇ ਨੇ ਅਤੇ ਕੈਲੀਫੋਰਨੀਆ ਕੱਲ੍ਹ ਸੰਡੇ ਬੜਿਆ ਨੇ, ਤੁਸੀਂ ਦੇਖਿਆ ਹੋਣਾ ਕਿ ਇੱਕ ਕਨਵੈਨਸ਼ਨ ਦੇ ਬਾਅਦ ਲਾਈਵ ਸੰਡੇ ਨੂੰ ਉਹਨਾਂ ਨੇ ਪ੍ਰੋਗਰਾਮ ਕੀਤਾ ਸੀ। ਉਹ ਗੱਲਬਾਤ ਦੇ ਉੱਤੇ ਕੱਲ੍ਹ ਆਪ ਮੌਜੂਦ ਹੋਣਗੇ। ਬਹੁਤ ਆਯੁਰਵੇਦ 'ਚ ਬਹੁਤ ਉਹਨਾਂ ਦੀ ਐਕਸਪਰਟੀਜ਼ ਹੈਗੀ ਹੈ, ਬਹੁਤ ਸਿਆਣੇ ਨੇ ਇਸ ਫੀਲਡ ਵਿੱਚ ਆਪਣੇ। ਸੋ ਪਲੀਜ਼ ਜ਼ਰੂਰ ਆਪਣੇ ਸਵਾਲ ਜ਼ਰੂਰ ਤੁਸੀਂ ਸਾਨੂੰ ਖੁਦ ਪੁੱਛਿਓ, ਸੋਚ ਕੇ ਰੱਖਿਓ, ਜੁਆਇਨ ਕਰਨਾ ਕੱਲ੍ਹ, ਕਿਉਂਕਿ ਮੈਂ ਵੀ ਬੜੀ ਐਕਸਾਈਟਡ ਹਾਂ। ਜਿਸ ਤਰ੍ਹਾਂ ਪਿੱਛੇ ਜੋਤੀ ਸ਼ਰਮਾ ਜੀ ਆਏ ਸੀ, ਉਹ ਵੀ ਉਹਨਾਂ ਦੀ ਟੀਮ 'ਚੋਂ ਹੀ ਹੈ, ਜਿਨ੍ਹਾਂ ਦਾ ਹਿਕਸਵਿਲ ਦੇ ਵਿੱਚ ਸਪਾ ਅਤੇ ਆਯੁਰਵੈਦਿਕ ਸੈਂਟਰ ਹੈਗਾ। ਅਤੇ ਹੁਣ ਉਹ ਖੁਦ ਡਾਕਟਰ ਨਵਦੀਪ ਸ਼ਰਮਾ ਸਾਡੇ ਨਾਲ ਹੋਣਗੇ ਕੱਲ੍ਹ। ਸੋ ਜ਼ਰੂਰ ਟਿਊਨ ਇਨ ਕਰਨਾ, ਲੈਟਸ ਸੀ ਉਹਨਾਂ ਦਾ ਇੱਕ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਉਹਨਾਂ ਨੇ ਕੰਮ ਕੀਤਾ ਹੈ ਕਨਵੈਨਸ਼ਨ ਦੇ ਉੱਤੇ। ਸੁਖਾ ਜੀ, ਸੋ ਯੂ ਆਰ ਸ਼ੋਰ ਦੈਟ ਆਯੁਰਵੈਦਿਕ ਡਾਕਟਰ ਦੇ ਅੰਡਰ ਅਗਰ ਟ੍ਰੀਟਮੈਂਟ ਕਰਾਇਆ ਜਾਏ ਤੇ ਗੰਭੀਰ ਤੋਂ ਗੰਭੀਰ ਰੋਗ ਵਿੱਚ ਵੀ ਉਹ ਐਲੋਪੈਥਿਕ ਇਲਾਜ ਦੇ ਨਾਲੋਂ ਵੀ ਜਲਦੀ ਕੰਮ ਕਰ ਸਕਦਾ ਹੈ। ਡਾਕਟਰ ਨਵਦੀਪ ਸ਼ਰਮਾ 4 ਜੂਨ ਤੋਂ ਲੈ ਕੇ 18 ਜੂਨ ਤੱਕ ਅਮਰੀਕਾ ਦੇ ਵਿੱਚ ਅਵੇਲੇਬਲ ਹੋਣਗੇ। ਉਹਨਾਂ ਨੂੰ ਮਿਲਣ ਅਤੇ ਅਪਾਇੰਟਮੈਂਟ ਲੈਣ ਲਈ ਅੱਜ ਹੀ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ। ਸੋ ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਐਂਡ ਕਮ ਬੈਕ, ਯੂ ਡੋਨਟ ਗੋ ਐਨੀਵੇਅਰ। ਸਾਰਿਆਂ ਦਾ ਫਿਰ ਸਵਾਗਤ ਹੈ, ਲੈਟਸ ਸੀ ਹੋਰ ਸਾਰੇ ਇਹਨਾਂ ਨੂੰ ਕੀ ਕਹਿ ਰਹੇ ਨੇ, ਇਹਨਾਂ ਨੂੰ ਪੁੱਛਦੇ ਹਾਂ। ਹੈਲੋ, ਸੋਚਦੇ ਆ ਮਤਲਬ ਹੁੰਦਾ ਤਾਂ ਨਹੀਂ ਆ ਮੈਂ ਨਹੀਂ ਸੋਚਦਾ ਇੱਕ ਵਾਰ ਬੰਦਾ ਚਲ ਜਾਂਦਾ ਤੇ ਉਹ ਵਾਪਸ ਆਉਂਦਾ ਹੈ, ਉਹ ਵੀ ਛੱਡ ਦਈਏ ਤੇ ਫਿਰ ਜਾਂ ਉਹ ਕਹਿੰਦੇ ਕਿ ਦਾਦੀ ਦਾ ਜਨਮ ਲੈ ਲਿਆ।
ਪਰ ਦਾਦੀ ਦਾ ਸ਼ਾਇਦ ਉਹਨਾਂ ਦੀ ਲੁੱਕ ਸ਼ਾਇਦ ਉਹਨਾਂ ਨੂੰ ਲੱਗਦੀ ਆ ਕਿ ਦਾਦੀ ਵੀ ਪਰ ਦਾਦੀ ਦਾ ਦਿਮਾਗ ਥੋੜੀ ਆ ਆਮ ਨਾਟ ਸੇਇੰਗ ਦਾਦੀ ਇਜ਼ ਰੋਂਗ ਬਟ ਆਮ ਸੇਇੰਗ ਲਾਈਕ ਉਹਨਾਂ ਦੀ ਜੋ ਉਹਨਾਂ ਦੀ ਥਾਟ ਹੋਊਗੀ ਰਾਈਟ ਉਹਨਾਂ ਦੀ ਸੋਚ ਹੋਊਗੀ ਦਾਦੀ ਦੀ ਕਿ ਜ਼ਰੂਰੀ ਨਹੀਂ ਕਿ ਇਸ ਬੱਚੇ ਦੀ ਵੀ ਉਹੀ ਥਾਟ ਸੇਮ ਹੀ ਹੋਊਗੀ ਇਹ ਇਹ ਤਾਂ ਉਹਨਾਂ ਦੀ ਆਪਣੀ ਸੋਚਣੀ ਆ ਬਸ ਤੇ ਬਾਕੀ ਸਾਰੇ ਜਿੰਨੇ ਵੀ ਕਹਿ ਰਹੇ ਸੀ ਵਿਊਅਰ ਮੈਨੂੰ ਲੱਗਦਾ ਮੈਂ ਛੋਟੀ ਕੱਚੀ ਗੱਲ ਕਹੀ ਹੈ ਨਾ ਸੋ ਆਈ ਡੋਨਟ ਨੋ ਇਟਸ ਆਲ ਸੋ ਯੂ ਆਲਸੋ ਥਿੰਕ ਇਟ ਇਜ਼ ਨਾਟ ਸਿਰਫ ਇਹਨਾਂ ਦੇ ਮਨ ਦੀ ਇਹ ਯੂ ਨੋ ਇੱਕ ਤਰ੍ਹਾਂ ਨਾਲ ਉਹਨਾਂ ਦੀ ਨਾ ਇੱਕ ਚੀਜ਼ ਹੁੰਦੀ ਆ ਜਦੋਂ ਆਪਾਂ ਨਾ ਕੋਈ ਚੀਜ਼ ਸਾਡੇ ਬਾਰ-ਬਾਰ ਦਿਮਾਗ 'ਚ ਚੱਲੀ ਜਾਂਦੀ ਆ ਜੋ ਘਰ ਦੇ ਵਿੱਚ ਹੁੰਦੀ ਆ ਉਹ ਹੁਣ ਮੈਂ ਜਦੋਂ ਮੈਂ ਵੀ ਛੋਟਾ ਆ ਨਾ ਤੇ ਮੈਨੂੰ ਵੀ ਪਤਾ ਜੋ ਘਰ 'ਚ ਚੀਜ਼ ਹੁੰਦੀ ਆ ਪਰ ਆ ਜਦੋਂ ਘਰ 'ਚ ਹੁੰਦੀ ਆ ਫੈਮਿਲੀ 'ਚ ਹੀ ਹੁੰਦੀ ਆ ਜਦੋਂ ਦੂਸਰਾ ਹੁਣ ਜਦੋਂ ਸਾਡੀ ਦਾਦੀ ਸੀ ਰਾਈਟ ਮੇਰੀ ਨਾਨੀ ਸੀ ਸੋ ਮੈਂ ਉਹਨਾਂ ਤੋਂ ਚੰਗੀਆਂ ਚੀਜ਼ਾਂ ਵੀ ਸਿੱਖੀਆਂ ਮੈਂ ਜਦੋਂ ਮੰਮਾ ਨੂੰ ਕਹਿੰਦੇ ਸੀ ਪਰ ਇਹਦਾ ਮਤਲਬ ਇਹ ਥੋੜੀ ਉਹਨਾਂ ਦੀ ਬੱਚੀ ਆ ਹੁਣ ਜਦੋਂ ਆਪਾਂ ਕਰਦੇ ਹਾਂ ਜਿੱਦਾਂ ਨਾ ਜਿਹੜੀ ਕੁੜੀ ਹੁੰਦੀ ਆ ਉਹ ਆਪਣੀ ਮਾਂ ਦੀ ਤਾਂ ਬਹੁਤ ਗੱਲ ਸੁਣਦੀ ਆ ਰਾਈਟ ਤੇ ਜਦੋਂ ਵਿਆਹ ਕੇ ਦੂਜੇ ਘਰ ਚੱਲ ਜਾਂਦੀ ਆ ਉਹਨੂੰ ਲੱਗਦਾ ਕਿ ਨਹੀਂ ਇਹ ਮੈਨੂੰ ਉਹਦੀ ਮੰਮੀ ਕਾਹਤੇ ਮੈਨੂੰ ਜ਼ਿਆਦਾ ਕਹਿੰਦੀ ਆ ਹਨਾ ਸੋ ਮੇਰੇ ਹਿਸਾਬ ਨਾਲ ਤਾਂ ਈਵਨ ਹੀ ਹੋਣਾ ਚਾਹੀਦਾ ਕਿਉਂਕਿ ਉਹ ਜਦੋਂ ਤੁਹਾਡੀ ਤੁਸੀਂ ਆਪਣੇ ਮੰਮਾ ਤੋਂ ਆਉਂਦੇ ਆ ਇੱਥੇ ਵੀ ਤੁਸੀਂ ਉਹ ਉਹਦੇ ਹਸਬੈਂਡ ਨਾਲ ਜਦੋਂ ਤੁਸੀਂ ਵਿਆਹ ਕਰਦੇ ਆ ਉਹ ਵੀ ਤੁਹਾਡੀ ਮੰਮਾ ਹੀ ਬਣ ਜਾਂਦੀ ਆ ਸੋ ਹਰ ਇੱਕ ਤੋਂ ਮਤਲਬ ਜੇ ਉਹ ਤੁਸੀਂ ਕਹਿੰਦੇ ਆ ਤੇ ਬਹੁਤ ਵਧੀਆ ਥਾ ਇਹ ਰੂਟ ਕਹਿੰਦੇ ਦੈਟਸ ਡਿਫਰੈਂਟ ਯਾ ਆਈ ਨੋ ਥੈਂਕ ਯੂ ਸੋ ਮੱਚ ਫਾਰ ਜੁਆਇਨਿੰਗ ਅਸ ਐਂਡ ਯੂ ਨੋ ਜਿਸ ਤਰ੍ਹਾਂ ਇਹਨਾਂ ਨੇ ਵੀ ਕਿਹਾ ਕਿ ਨਹੀਂ ਉਹ ਨਹੀਂ ਲੱਗਦਾ ਬਾਕੀ ਮੋਰ ਇੰਪੋਰਟੈਂਟ ਇਜ਼ ਕਿ ਫੀਲਿੰਗ ਹੈ ਸਾਰਿਆਂ ਦੇ ਇੰਨਿਆਂ ਨੇ ਕਿਹਾ ਕਿ ਨਹੀਂ ਉਹ ਨਹੀਂ ਹੈ ਇਸ ਤਰ੍ਹਾਂ ਨਹੀਂ ਹੈ ਕਿ ਉਹ ਸੋਲ ਸੇਮ ਆ ਗਈ ਕਿਉਂਕਿ ਬੜਾ ਇੰਪੋਰਟੈਂਟ ਹੈ ਕਿ ਇਸ ਫੀਲਿੰਗ ਨੂੰ ਤੁਸੀਂ ਮਤਲਬ ਡੋਂਟ ਲਿਵ ਵਿਦ ਦਿਸ ਫੀਲਿੰਗ ਬੜਾ ਇੰਪੋਰਟੈਂਟ ਹੈ ਜਿਵੇਂ ਨਸੀਬ ਜੀ ਨੇ ਵੀ ਕਿਹਾ ਕਿ ਬੇਸ਼ੱਕ ਕਿਸੇ ਡਾਕਟਰ ਨਾਲ ਕੰਸਲਟ ਕਰਨਾ ਪਏ ਤਾਂ ਕਰੋ ਅਗਰ ਕਰਨਾ ਪਏ ਅਦਰਵਾਈਜ਼ ਤੁਹਾਡੇ ਵੱਸ ਹੈ ਕਿ ਇਹ ਉਹ ਨਹੀਂ ਹੈ ਫੀਅਰਸ ਬੋਲ ਰਹੇ ਹੈ ਐਂਡ ਮੈਨੂੰ ਇੱਕ ਹੋਰ ਵੀ ਲੱਗਦਾ ਹੈ ਸ਼ਾਇਦ ਇਹ ਟਿਪ ਤੁਹਾਡੇ ਕੰਮ ਆਏ ਕਿ ਯੂਜ਼ ਇਟ ਐਜ਼ ਅ ਜਿਵੇਂ ਤੁਸੀਂ ਕਹਿੰਦੇ ਹੋ ਮੈਨੂੰ ਬੈਡ ਫੀਲ ਹੁੰਦਾ ਤਾਂ ਹੀ ਉਹ ਨਾ ਕਿਸੇ ਨੇ ਠੀਕ ਕਿਹਾ ਸੀ ਕਸ਼ਮੀਰ ਜੀ ਨੇ ਕਿ ਆਪਣਾ ਜਿਹੜੀ ਗਲਤੀ ਹੈ ਸਾਨੂੰ ਜ਼ਿਆਦਾ ਤੰਗ ਕਰਦੀ ਹੈ ਸੋ ਕਿਤੇ ਕਿ ਮਾਇੰਡ ਅਗਰ ਸੋਚਦਾ ਕਿ ਹਾਏ ਮੈਨੂੰ ਇੰਜ ਨਹੀਂ ਬੋਲਣਾ ਚਾਹੀਦਾ ਸੀ ਯੂ ਨੋ ਸੋ ਉਹਦਾ ਇੱਕ ਮੌਕਾ ਹੈ ਕਿ ਇੰਨਾ ਪਿਆਰ ਦਿਓ ਇਸ ਬੱਚੇ ਨੂੰ ਕਿ ਸਾਰੇ ਧੁਲ ਜਾਣ ਯੂ ਨੋ ਇੰਨਾ ਔਰ ਰਿਸ਼ਤਾ ਇੰਨਾ ਵਧੀਆ ਬਣ ਜਾਏਗਾ ਕਿ ਤੁਸੀਂ ਇਹ ਨਹੀਂ ਕਿ ਤੁਸੀਂ ਨਹੀਂ ਦਿਓਗੇ ਬਟ ਡੈਫੀਨੇਟਲੀ ਲੀਵ ਦਿਸ ਅਲੋਨ ਯੂ ਨੋ ਇਹ ਚੀਜ਼ ਬਿਲਕੁਲ ਜ਼ਰੂਰੀ ਹੈ ਕਿ ਤੁਸੀਂ ਇਹਨੂੰ ਇੱਕ ਪਾਸੇ ਕਰ ਦਿਓ ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਐਂਡ ਟੇਕ ਮੋਰ ਕਾਲਸ ਦੈਨ ਸਾਰਿਆਂ ਦਾ ਫਿਰ ਸਵਾਗਤ ਹੈ ਲੈਟ ਸੀ ਹੋਰ ਸਾਰੇ ਕੀ ਕਹਿ ਰਹੇ ਹੈ ਇਹਨਾਂ ਨੂੰ ਪੁੱਛਦੇ ਹਾਂ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੌਣ ਬੋਲ ਰਹੇ ਹੋ ਜੀ ਮੈਂ ਬਲਵਿੰਦਰ ਬੋਲਦੀ ਹਾਂ ਜੀ ਹਾਂਜੀ ਬਲਵਿੰਦਰ ਜੀ ਦੱਸੋ ਕੀ ਕਹਿੰਦੇ ਹੋ ਹਾਂਜੀ ਆਪਾਂ ਤੇ ਇਹੀ ਕਹਿੰਦੇ ਆ ਵੀ ਕਦੀ ਵੀ ਨਹੀਂ ਹੋ ਸਕਦਾ ਜਿਹੜੀ ਗੱਲ ਉਹ ਸੋਚਦੀ ਹੈ ਨਾ ਓਕੇ ਲੜਕੀ ਠੀਕ ਹੈ ਨਹੀਂ ਹੋ ਸਕਦਾ ਇਹ ਆਪਾਂ ਕਹਿ ਸਕਦੇ ਆ ਵੀ ਇਹ ਉਹਦੇ ਤੇ ਗਈ ਹੈ ਜਾਂ ਉੱਤੇ ਗਈ ਹੈ ਜਾਂ ਤਾਂ ਇਹਨੂੰ ਜ਼ਿਆਦਾ ਵਹਿਮ ਹੈ ਤੇ ਮਹਾਰਾਜ ਦੇ ਘਰ ਜਾ ਕੇ ਸ਼ਰਾਬ ਪ੍ਰਸ਼ਾਦੀ ਦੇਖ ਕਰਾ ਕੇ ਜੋ ਵੀ ਇਹਦੇ ਕੋਲ ਗਲਤੀ ਜੋ ਹੈ ਮਹਿਸੂਸ ਕਰਦੀ ਔਰ ਅਰਦਾਸ ਕਰਾਵੇ ਠੀਕ ਹੈ ਹਾਂਜੀ ਜੀ ਠੀਕ ਹੈ ਹਾਂਜੀ ਹਾਂਜੀ ਕਦੀ ਏਦਾਂ ਅੱਜ ਤੱਕ ਹੋਇਆ ਨਹੀਂ ਹੈ ਠੀਕ ਹੈ ਆਪਾਂ ਸੁਣੀਦਾ ਆਪਾਂ ਕਹੀਦਾ ਨਾਨੀਆਂ ਦਾਦੀਆਂ ਪਿਆਰ ਕਰਦੀਆਂ ਨੇ ਕਿੱਦਾਂ ਕਰਦੀਆਂ ਨੇ ਆਪਾਂ ਵੀ ਦਾਦੀਆਂ ਬਣਨਾ ਨਾਨੀਆਂ ਬਣੇ ਆ ਪਰ ਉਹ ਨਹੀਂ ਹੋਣਾ ਚਾਹੀਦਾ ਜੇ ਇਹਨੂੰ ਇੰਨਾ ਇਹਨੂੰ ਲੱਗਦਾ ਵੀ ਉਹ ਇਹਨੂੰ ਦਿਸਦੀ ਉਹਦੇ ਚੋਂ ਤੇ ਅਰਦਾਸ ਕਰਾਵੇ ਸਭ ਤੋਂ ਬੈਸਟ ਹੈ ਇਹ ਠੀਕ ਹੈ ਬਹੁਤ ਵਧੀਆ ਬਲਵਿੰਦਰ ਜੀ ਬਹੁਤ ਵਧੀਆ ਇੱਕ ਨਵੀਂ ਸ਼ੁਰੂਆਤ ਕਰਨ ਵਾਸਤੇ ਕੁਛ ਵੀ ਐਸਾ ਯੂ ਨੋ ਫੇਥ ਨੂੰ ਰੱਬ ਨੂੰ ਮੰਨ ਕੇ ਬੰਦਾ ਕਹੇ ਕਿ ਮੈਂ ਭਾਵੇਂ ਇਹ ਸੋਲ ਉਹ ਹੈ ਜਾਂ ਨਹੀਂ ਇਰਰਿਸਪੈਕਟਿਵ ਮੈਨੂੰ ਲੱਗਦਾ ਹੈ ਇਰਰਿਸਪੈਕਟਿਵ ਕਿ ਇਹ ਸੋਲ ਹੈ ਕਿ ਨਹੀਂ ਪਰ ਇੱਕ ਯਾਦਾਂ ਦੇ ਵਿੱਚ ਕੋਈ ਚੀਜ਼ ਜ਼ਰੂਰ ਹੈ ਜਿਹੜੀ ਤੰਗ ਕਰਦੀ ਹੈ ਕੁੜੀ ਨੂੰ ਕਿ ਮੈਂ ਇੰਝ ਨਾ ਕਹਿੰਦੀ ਉਹਨਾਂ ਨੂੰ ਉਹਨਾਂ ਨੇ ਤਾਂ ਕਿਹਾ ਸੀ ਪਰ ਮੈਂ ਨਾ ਕਹਿੰਦੀ ਸੋ ਇਟਸ ਜਾਂ ਫਿਰ ਕਦੀ ਉਹਨਾਂ ਨੂੰ ਵੀ ਕਿ ਉਹਨਾਂ ਨੇ ਇੰਝ ਕੀਤਾ ਦੋਨੋਂ ਪਾਸੇ ਹੀ ਇਟਸ ਗੁੱਡ ਆਈਡੀਆ ਆਈ ਥਿੰਕ ਕਿ ਯੂ ਨੋ ਜਿੱਥੇ ਵੀ ਜਿਹਨੂੰ ਵੀ ਮੰਨਦੇ ਹੋ ਉਹਦੇ 'ਤੇ ਪ੍ਰਸ਼ਾਦ ਕਰਾ ਕੇ ਅਰਦਾਸ ਕਰੋ ਅਤੇ ਇੱਕ ਉੱਥੇ ਹੀ ਛੋੜਾ ਹੋਏ ਕਿ ਨਾ ਮੈਂ ਵੀ ਫਰਗਿਵ ਕੀਤਾ ਅਤੇ ਆਪਣੇ ਆਪ ਨੂੰ ਵੀ ਫਰਗਿਵ ਕੀਤਾ
ਕਿ ਮੈਂ ਗਲਤੀ ਹੋਈ ਮੇਰੇ ਤੋਂ, ਉਹ ਵੀ ਫਰਗਿਵ ਕੀਤਾ, ਦਾਦੀ ਨੂੰ ਵੀ ਕੀਤਾ ਤੇ ਆਪਣੇ ਆਪ ਨੂੰ ਵੀ ਕੀਤਾ, ਉਹ ਜ਼ਰੂਰੀ ਹੈ। ਲੈਟਸ ਸੀ ਹੋਰ ਕੀ ਕਹਿ ਰਹੇ ਨੇ। ਹੈਲੋ, ਹਾਂਜੀ ਅਰਵਿੰਦ ਜੀ, ਮੈਂ ਦੂਜੀ ਵਾਰ ਆ ਗਈ ਆ। ਹਾਂਜੀ ਦੱਸੋ ਕੀ ਕਹਿੰਦੇ ਹੋ ਜੀ। ਮੈਂ ਇਹ ਕਹਿੰਦੀ ਆ, ਜੇ ਸਮਝ ਲਓ, ਮੈਂ ਨਹੀਂ ਆ ਕਿ ਕਹਿੰਦੇ ਜਿਹੜੇ ਸਾਡੇ ਕੋਈ ਘਰ ਦੇ ਵਿੱਚ ਕੋਈ ਜਾਨਵਰ ਵੀ ਆਂਦਾ ਹੈ ਨਾ, ਸਾਡਾ ਉਹਨਾਂ ਨਾਲ ਰਿਲੇਸ਼ਨ ਹੁੰਦਾ ਹੈ, ਰਿਸ਼ਤਾ ਬਣ ਜਾਂਦਾ। ਹਾਂਜੀ ਹਾਂਜੀ, ਤੇ ਜੇ ਉਹ 10 ਸਾਲਾਂ ਬਾਅਦ ਆ ਗਈ ਤੇ ਉਹ ਕਿੰਨੀ ਲੱਕੀ ਹੋਊਗੀ ਜਿਹੜੀ ਕਿ ਮਾਨਸ ਜੀਵਨ ਦੇ ਵਿੱਚ ਉਹ ਦੁਬਾਰਾ ਆ ਗਈ ਆ। ਠੀਕ ਹੈ ਠੀਕ ਹੈ, ਬਹੁਤ ਵਧੀਆ, ਠੀਕ ਹੈ। ਇਹਦਾ ਐਡੀ ਛੇਤੀ ਜਨਮ ਨਹੀਂ ਮਿਲਦਾ, ਜੇ ਆਈ ਆ ਤਾਂ ਸਾਨੂੰ ਉਹਦੇ ਬਾਰੇ ਪਹਿਚਾਨਣ ਦੇ ਵਿੱਚ ਇੱਕ ਨਾ ਇੱਕ ਜਨਮ ਨਹੀਂ ਕਈ ਜਨਮ ਲੱਗ ਜਾਂਦੇ ਆ ਜੇ ਅਸੀਂ ਕਿਸੇ ਚੀਜ਼ ਦੀ ਖੋਜ ਕਰਨੀ ਆ ਤੇ। ਬਹੁਤ ਵਧੀਆ ਸੁਰਿੰਦਰ ਜੀ। ਹਾਂਜੀ, ਤੇ ਆਪਣੇ ਆਪ ਨੂੰ ਨੀ, ਕਿਸੇ ਨੂੰ ਗਲਤ ਨੀ ਕਹਿੰਦੇ। ਜੇ ਇੱਥੇ ਦੇਖੀਏ ਨਾ ਦੁਨੀਆਂ ਦੇ ਉੱਤੇ ਤੇ ਸੱਚ ਹੀ ਸੱਚ ਆ, ਕਿਉਂਕਿ ਜੋ ਰੱਬ ਨੇ ਬਣਾਇਆ ਨਾ ਉਹ ਉਸ ਹਿਸਾਬ ਦੇ ਨਾਲ ਚੱਲਦਾ ਪਿਆ। ਇੱਕ ਦੂਜੇ ਦੇ ਹਿਸਾਬ ਨਾਲ ਅਸੀਂ ਸਾਰੇ ਹੀ ਗਲਤ ਹੋ ਜਾਂਦੇ ਆ, ਪਤਾ ਕੀ ਆ। ਸਹੀ ਕਹਿੰਦੇ ਹੋ। ਹਾਂਜੀ, ਕੋਈ ਇਹੋ ਜਿਹਾ ਬੰਦਾ ਨੀ ਜਿਹੜਾ, ਬਹੁਤ ਘੱਟ ਹੋਣਗੇ ਜਿਹੜਾ ਦੂਜੇ ਦੀ ਗਲਤੀ ਨੂੰ ਸਵੀਕਾਰ ਕਰ ਲੈਣਗੇ। ਪਰ ਮੈਂ ਨੀ, ਜੇ ਮੇਰੀ ਲਾਈਫ ਦੇ ਵਿੱਚ ਕੁਛ ਹੋਇਆ ਨਾ ਤੇ ਰੱਬ ਨੇ ਮੈਥੋਂ ਇਹ ਕਰਵਾਉਣਾ ਸੀ, ਉਹ ਮੈਨੂੰ ਦੇਖਦਾ ਸੀਗਾ ਤੇਰੇ ਚ ਸਹਿਣ ਸ਼ਕਤੀ ਕਿੰਨੀ ਹੈਗੀ ਆ। ਬਹੁਤ ਜਿੰਨੀਆਂ ਗੱਲਾਂ ਹੋਈਆਂ ਨਾ, ਮੈਂ ਨੀ ਦੇਖ ਕੇ ਅਣਡਿੱਠ ਕੀਤਾ। ਠੀਕ ਹੈ ਸੁਰਿੰਦਰ ਜੀ। ਹਾਂਜੀ ਬਿਲਕੁਲ ਨੀ ਠੀਕ ਆ। ਬੱਚੀ ਆ ਇਹ ਵੀ ਇੱਕ, ਤੇ ਬੱਚਿਆਂ ਵਾਲੇ ਹੀ ਖਿਆਲ ਹੁੰਦੇ ਆ, ਤੇ ਮਤਲਬ ਕੋਈ ਵੱਡੀ ਗੱਲ ਨਹੀਂ ਹੁੰਦੀ ਗੀ। ਜੇ ਆਪਦਾ ਹੀ ਘਰੇ ਆ ਗਿਆ ਤੇ ਕੀ ਪਤਾ ਉਹ ਕੀ ਇੱਕ ਬੇੜੀ ਦੇ ਰੂਪ ਦੇ ਵਿੱਚ ਆਈ ਆ ਰੱਬ ਨਾਲ, ਪਤਾ ਕੀ ਆਪਾਂ ਤਰਸਦੇ ਆ ਬੱਚਿਆਂ ਨੂੰ। ਬਹੁਤ ਵਧੀਆ ਸੁਰਿੰਦਰ ਜੀ, ਹੋਲ ਲੈਂਦੀ ਆ ਕਾਲਾਂ, ਦੇਖ ਕੇ ਕੀ ਕਹਿ ਰਹੇ ਨੇ, ਇਹਨਾਂ ਨੂੰ ਪੁੱਛਦੇ ਆ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ, ਮੈਨੂੰ ਆਵਾਜ਼ ਨਹੀਂ ਆ ਰਹੀ, ਪਲੀਜ਼ ਦੁਬਾਰਾ ਕਾਲ ਕਰੋ। ਹੈਲੋ ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ। ਹੈਲੋ ਅਰਵਿੰਦ ਜੀ, ਮੈਂ ਸੁਰਜੀਤ ਬੋਲ ਰਹੀ ਹਾਂ। ਹਾਂਜੀ ਸੁਰਜੀਤ ਜੀ, ਕੀ ਕਹਿੰਦੇ ਹੋ? ਦੇਖੋ ਜੀ, ਹੁਣ ਬੇਟੀ ਆ ਗਈ ਹੈ ਜੀ, ਤੇ ਇੱਕ ਮੈਂ ਤੁਹਾਡੇ ਕੋਲੇ ਇਹ ਪੁਕਾਰ ਕਰਦੀ ਆ। ਆ ਜਿਹੜਾ ਸਾਡਾ ਵਿਚਾਰਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਭਵਾਨੀਪੁਰਾ ਜ਼ਿਲ੍ਹਾ ਵਿੱਚ ਬੇਟਾ 2 ਸਾਲ ਦਾ ਫਤਿਹ ਵੀਰ, ਤੇ ਉਹ ਵਿਚਾਰਾ ਦੇਖ ਵੋਟ ਦੇ ਕੇ ਮੁੱਕ ਗਿਆ, ਤੇ ਬੱਚੇ ਨੇ ਪਤਾ ਨੀ ਕੀ ਕੁਛ ਬਣਨਾ ਸੀ। ਤੇ ਮੈਂ ਤੁਹਾਡਾ ਵਿਸ਼ਾ ਸਾਰਾ ਸੁਣਿਆ, ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਹੁੰਦਾ। ਤੇ ਬੱਚਾ ਦੇਖ, ਜਿਹੜਾ ਕੁੜੀ ਆਈ ਆ ਤਾਂ ਨੀ ਕੋਈ ਗੱਲ, ਮੁੰਡਾ ਆਇਆ ਤਾਂ ਨੀ ਕੋਈ ਗੱਲ, ਮਾਂ ਬੋਲ ਦੀ ਛਾਂ ਤੇ ਇੱਕ ਰੱਬ ਦਾ ਨਾਂ। ਤੇ ਜਦੋਂ ਦਾ ਜਾਂਦਾ ਮੁੰਡਾ ਉਦੋਂ ਤਾਂ ਮਾਵਾਂ ਖੁਸ਼ੀਆਂ ਮਨਾਉਂਦੀਆਂ, ਤੇ ਜਦੋਂ ਜਾਂਦੀ ਹੈ ਕੁੜੀ ਉਹ ਕੁੜੀ ਕੁੜੀ ਹੋ ਗਈ। ਤੇ ਅਰਵਿੰਦ ਜੀ, ਮੈਂ ਤੁਹਾਨੂੰ ਅਰਬਾਂ ਖਰਬਾਂ ਪਿਆਰ ਦਿੰਦੀ ਹਾਂ, ਥੋੜਾ ਚੋਰ ਦੁਣ ਕੇ ਤੇ ਮੈਂ ਭੱਜੀ ਆਈ ਦਵਾ ਦਾ। ਮੈਂ ਆਖਿਆ ਮੈਂ ਅਰਵਿੰਦ ਜੀ ਨੂੰ ਫੋਨ ਲਾਵਾਂ ਤੇ ਅਰਵਿੰਦ ਜੀ ਦਾ ਚਿਹਰਾ ਦੇਖਾਂ ਤੇ ਮੈਂ ਅਰਵਿੰਦ ਜੀ ਨੂੰ ਅਰਬਾਂ ਖਰਬਾਂ ਪਿਆਰ ਦੇਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਬਾਏ। ਥੈਂਕ ਯੂ ਅਰਵਿੰਦ ਜੀ। ਥੈਂਕ ਯੂ ਜੀ, ਥੈਂਕ ਯੂ, ਥੈਂਕ ਯੂ ਸੁਰਜੀਤ ਜੀ, ਬਹੁਤ ਪਿਆਰ ਤੁਸੀਂ ਦਿੰਦੇ ਹੋ ਸਾਰਿਆਂ ਨੂੰ, ਔਰ ਥੈਂਕ ਯੂ ਸੋ ਮਚ। ਪਰ ਜਿਸ ਤਰ੍ਹਾਂ ਇਹਨਾਂ ਨੇ ਵੀ ਕਿਹਾ ਨਾ ਕਿ ਵਾਕਈ ਇਹ ਨਹੀਂ, ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਅਗਰ ਫੀਲਿੰਗ ਆ ਰਹੀ ਹੈ ਨਾ ਇੱਕ ਕਿ ਬਈ ਹਾਂ ਕੁੜੀ ਨਹੀਂ ਮੈਨੂੰ ਮੁੰਡਾ ਚਾਹੀਦਾ ਸੀ, ਉਹ ਇੰਨੀ ਔਖੀ ਐਕਸਪ੍ਰੈਸ ਕਰਨੀ, ਪਰ ਇਹਨਾਂ ਨੇ ਹਲਕਾ ਜਿਹਾ ਉਸ ਚੀਜ਼ ਬਾਰੇ, ਉਸ ਚੀਜ਼ ਦੀ ਵੀ ਗਿਲਟ ਹੋ ਸਕਦੀ ਹੈ ਕਿ ਮੈਨੂੰ ਕੁੜੀ ਨਹੀਂ ਚਾਹੀਦੀ ਸੀ, ਮੈਨੂੰ ਮੁੰਡਾ ਚਾਹੀਦਾ। ਮੇਰਾ ਬੈਕ ਆਫ ਦਾ ਮਾਇੰਡ ਮੇਰਾ ਸੀਗਾ ਸ਼ਾਇਦ ਰੀਜ਼ਨ, ਭਾਵੇਂ ਇਹ ਹੈ ਰੀਜ਼ਨ ਹੈਗਾ ਕਿ ਯੂ ਨੋ ਕੁੜੀਆਂ ਦੀ ਜ਼ਿੰਦਗੀ ਇੰਨੀ ਆਸਾਨ ਨਹੀਂ ਹੁੰਦੀ, ਉਹ ਵੀ ਹੈ। ਪਰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਮਿਕਸ ਕੀਤੀਆਂ ਹੋਈਆਂ, ਔਰ ਆਪਣੇ ਜਿਵੇਂ ਨਸੀਬ ਜੀ ਨੇ ਵੀ ਕਿਹਾ ਸੀ, ਕਸ਼ਮੀਰ ਜੀ ਨੇ ਕਿਹਾ ਸੀ ਸ਼ਾਇਦ ਕਿ ਆਪਣਾ ਦੁੱਖ, ਆਪਣਾ ਜਿਹੜਾ ਗਲਤ ਹੈ ਨਾ ਉਹ ਅਸੀਂ ਔਖਾ ਮਾਫ਼ ਕਰਦੇ ਹਾਂ। ਰਿਗਰੈਟ ਦੀ ਜਿਹੜੀ ਪੇਨ ਹੈ ਨਾ ਉਹ ਬੜੀ ਬੜੀ ਜ਼ਾਲਿਮ ਹੈ, ਬਹੁਤ ਜ਼ਿਆਦਾ ਹੈ। ਸੋ ਕੋਈ ਵੀ ਪਛਤਾਵਾ ਜਿਹੜਾ ਹੁੰਦਾ ਨਾ ਕਿਸੇ ਚੀਜ਼ ਦਾ, ਮੈਂ ਇੰਝ ਨਾ ਕਰਦੀ, ਜਾਂ ਉਹ ਸਾਰੀਆਂ ਚੀਜ਼ਾਂ ਤੰਗ ਕਰਦੀਆਂ। ਸੋ ਇਹ ਸਾਰੀਆਂ ਥੋਟਸ ਨੂੰ ਆਪਣੀ ਕੋਸ਼ਿਸ਼ ਨਾਲ ਇਹਨਾਂ ਨੂੰ ਇੱਕ ਪਾਸੇ ਕਰਨਾ ਪਏਗਾ, ਔਰ ਉਹਨੂੰ ਪੋਜ਼ਿਟਿਵ ਨਾਲ ਸਬਸਟੀਟਿਊਟ ਕਰਨਾ ਪਏਗਾ। ਖੂਬ ਸਾਰਾ ਪਿਆਰ ਇਸ ਕੁੜੀ ਵਾਸਤੇ, ਔਰ ਮਾਫ਼ੀ ਉਸ ਦਾਦੀ ਵਾਸਤੇ, ਇਰਰਿਸਪੈਕਟਿਵ ਉਹ ਸੋਲ ਹੈ ਨਹੀਂ ਹੈ, ਸ਼ਕਲ ਮਿਲਦੀ ਹੈ ਨਹੀਂ ਮਿਲਦੀ, ਆਈ ਡੋਂਟ ਕੇਅਰ। ਬਟ ਕੋਈ ਵੀ ਹਸਤੀ ਜਿਹੜੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ, ਕਹਿੰਦੇ ਨੇ ਡੈਡ ਔਰ ਅਲਾਈਵ, ਕੋਈ ਵੀ ਬੰਦਾ ਜਿਹੜਾ ਤੁਹਾਨੂੰ ਕਈ ਵਾਰੀ ਤੁਸੀਂ ਕਹਿੰਦੇ ਹੋ ਤੁਸੀਂ ਹੇਟ ਕਰਦੇ ਹੋ, ਜਾਂ ਜਿਹਦੇ ਬਾਰੇ ਤੁਹਾਨੂੰ ਨਫ਼ਰਤ ਹੈ, ਜਾਂ ਜਿਹਦੇ ਬਾਰੇ ਗਿਲਾ ਸ਼ਿਕਵਾ ਹੈ, ਡੈਡ ਔਰ ਅਲਾਈਵ, ਉਹ ਨਹੀਂ ਹੋਣਾ ਚਾਹੀਦਾ। ਉਹਨੂੰ ਇੱਕ ਵਾਰੀ ਪੂਰਾ ਕੰਪਲੀਟ ਕਰ ਦੇਣਾ ਚਾਹੀਦਾ, ਮਤਲਬ ਕਿ ਮੇਰੀ ਰਿਸ਼ਤਾ ਨੂੰ ਇੱਕ, ਕਹਿੰਦੇ ਨਾ ਅਸੀਂ ਇੰਗਲਿਸ਼ 'ਚ ਬੋਲਦੇ ਹਾਂ ਕੰਪਲੀਟ ਕਰ ਦਿਉ, ਮਤਲਬ ਨੱਕੀ ਕਰ ਦਿਉ ਇਹਨਾਂ ਵੇ ਕਿ ਹਾਂ ਮੇਰਾ ਤੇਰਾ ਹਿਸਾਬ ਕਿਤਾਬ ਨੱਕੀ ਹੋ ਗਿਆ।
ਕਿ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈ ਹੁਣ, ਉਸ ਲੈਵਲ 'ਤੇ ਆਉਣਾ ਜ਼ਰੂਰੀ ਹੈ। ਮੈਨੂੰ ਲੱਗਦਾ ਹੈ ਸਾਰਿਆਂ ਵਾਸਤੇ ਇੱਕ ਅੱਛੀ ਐਕਸਰਸਾਈਜ਼ ਹੈ ਕਿ ਸੋਚ ਕੇ ਦੇਖੋ ਕਿ ਕੋਈ ਐਸਾ ਬੰਦਾ ਹੈ, ਕੋਈ ਐਸਾ ਇਨਸਾਨ ਹੈ, ਭਾਵੇਂ ਹੁਣ ਹੈ ਜਾਂ ਕਦੀ ਸੀਗਾ, ਜਿਹਦੇ ਤੋਂ ਤੁਹਾਨੂੰ ਗਿਲਾ ਸੀ ਕਿ ਉਹਨੇ ਇਹ ਕਿਉਂ ਨਹੀਂ ਕੀਤਾ, ਜਾਂ ਫਿਰ ਇਹ ਸ਼ਿਕਵਾ ਗਿਲਾ ਸੀ ਕਿ ਮੈਂ ਉਹਦੇ ਨਾਲ ਇਹ ਨਹੀਂ ਕੀਤਾ। ਉਹਨੂੰ ਅਟੈਂਡ ਟੂ ਇਟ, ਉਸ ਥੋਟ ਨੂੰ ਅਟੈਂਡ ਕਰੋ ਮਾਇੰਡਫੁਲੀ, ਰੱਬ ਦੇ ਨਾਮ ਘਰ ਜਾ ਕੇ ਅਤੇ ਭਾਵੇਂ ਆਪਣੇ ਆਪ ਬੈਠ ਕੇ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ ਉਹਨੂੰ ਵੀ ਮਾਫ਼ ਕਰੋ, ਆਪਣੇ ਆਪ ਨੂੰ ਵੀ ਮਾਫ਼ ਕਰੋ ਜੋ ਵੀ ਹੋਇਆ, ਕਿਉਂਕਿ ਉਹ ਸਾਰੀਆਂ ਚੀਜ਼ਾਂ ਨਾ ਹੋਰ ਤਰ੍ਹਾਂ ਆਪਣੇ ਮਨ ਦੇ ਉੱਤੇ ਹਾਵੀ ਹੋ ਸਕਦੀਆਂ। ਸੋ ਇਹ ਬੜਾ ਜ਼ਰੂਰੀ ਹੈ ਕਿ ਇੱਕ ਨਵੀਂ ਸ਼ੁਰੂਆਤ ਵਾਸਤੇ ਇਸ ਬੱਚੇ ਨੂੰ ਖੂਬ ਸਾਰਾ ਪਿਆਰ ਦਿਓ। ਕੋਈ ਗੱਲ ਨਹੀਂ, ਥੋਟ ਆਈ ਕਿਉਂਕਿ ਤੁਹਾਡੇ ਐਕਸਪੀਰੀਅੰਸਿਸ ਨੇ ਤੁਹਾਨੂੰ ਇਹ ਕੀਤਾ, ਤੁਹਾਡਾ ਕਸੂਰ ਨਹੀਂ ਹੈ, ਤੁਹਾਡੇ ਕਿ ਕੁੜੀ ਨਹੀਂ ਮੁੰਡਾ ਹੁੰਦਾ, ਤੁਹਾਡੇ ਐਕਸਪੀਰੀਅੰਸਿਸ ਨੇ ਤੁਹਾਨੂੰ ਇਹ ਸਿਖਾਇਆ ਸੀ, ਤੁਹਾਡੀ ਜੋ ਵੀ ਯੂ ਨੋ ਮਾਹੌਲ ਸੀਗਾ ਉਹਨੇ ਤੁਹਾਨੂੰ ਸਿਖਾਇਆ ਕਿ ਨਹੀਂ ਕੁੜੀਆਂ ਦੀ ਜ਼ਿੰਦਗੀ ਔਖੀ ਹੈ। ਸੋ ਤੁਸੀਂ ਆਪਣੇ ਬੱਚੇ ਵਾਸਤੇ ਭਲਾ ਹੀ ਸਮਝ ਰਹੇ ਸੋਚ ਰਹੇ ਸੀ, ਪਰ ਤੁਸੀਂ ਦੇਖੋ ਕਿ ਉਹ ਸਾਰੀਆਂ ਚੀਜ਼ਾਂ ਹਟ ਕੇ ਇੱਕ ਬਹੁਤ ਬਿਊਟੀਫੁਲ ਰਿਲੇਸ਼ਨਸ਼ਿਪ, ਕਿਉਂਕਿ ਮਾਵਾਂ ਧੀਆਂ ਦੇ ਤੋਂ ਬੈਟਰ ਫਰੈਂਡਸ ਕੋਈ ਨਹੀਂ ਹੈ। ਪਰਸਨਲ ਐਕਸਪੀਰੀਅੰਸ ਤੋਂ ਵੀ ਕਹਿ ਰਹੀ ਹਾਂ, ਔਰ ਯੂ ਨੋ ਦੁਨੀਆ ਵੀ ਮੰਨਦੀ ਹੈ ਕਿ ਜਿਹੜਾ ਦਰਦ ਧੀ ਸਮਝਦੀ ਹੈ ਉਹ ਸ਼ਾਇਦ ਕੋਈ ਹੋਰ ਨਹੀਂ ਸਮਝਦਾ, ਔਰ ਜਿੰਨਾ ਮਾਂ ਧੀ ਦੋਨੋਂ ਇੱਕ ਦੂਜੇ ਵਾਸਤੇ ਜੋ ਫੀਲ ਕਰ ਸਕਦੇ ਨੇ ਉਹ ਹੋਰ ਕੋਈ ਨਹੀਂ ਕਰ ਸਕਦਾ। ਸੋ ਡੈਫੀਨੇਟਲੀ ਬਾਕੀ ਸਾਰਿਆਂ ਨੂੰ ਕਹਿੰਦੇ ਨਾ, ਸਵਾਈਪ ਇਟ ਐਂਡ ਦੈਨ ਲਿਵ ਅ ਬਿਊਟੀਫੁਲ ਲਾਈਫ, ਐਂਡ ਪੂਰੀ ਤਰ੍ਹਾਂ ਇਹਨਾਂ ਨੂੰ ਪਿਆਰ ਕਰਨ ਵਾਸਤੇ ਤਿਆਰ ਹੋ ਜਾਓ। ਥੈਂਕ ਯੂ ਸੋ ਮੱਚ ਸਾਰਿਆਂ ਨੇ ਜਿਨ੍ਹਾਂ ਨੇ ਜੁਆਇਨ ਕੀਤਾ। ਕੁਇਕ ਜੀ ਕਾਲ ਲੈ ਲੈਂਦੀ ਹਾਂ, ਪਰ ਇਸ ਤੋਂ ਪਹਿਲੇ ਇਹ ਵੀ ਦੱਸਦਾ ਕਿ ਕੱਲ੍ਹ ਜ਼ਰੂਰ ਤੁਸੀਂ ਜੁਆਇਨ ਕਰਨਾ ਹੈ ਡਾਕਟਰ ਨਵਦੀਪ ਸ਼ਰਮਾ ਇਨ ਪਰਸਨ, ਇੱਥੇ ਸਾਡੇ ਨਾਲ ਹੋਣਗੇ, ਤੁਹਾਡੇ ਸਵਾਲ ਲੈਣਗੇ, ਜੋ ਵੀ ਤੁਸੀਂ ਯੂ ਨੋ ਪੁੱਛਣਾ ਹੋਏ ਸੋਚ ਕੇ ਰੱਖਿਓ। ਮੈਂ ਕੁਇਕਲੀ ਇਹਨਾਂ ਨੂੰ ਪੁੱਛਦੀ ਹਾਂ ਇਹ ਕੀ ਕਹਿਣਾ ਚਾਹ ਰਹੇ ਨੇ। ਹੈਲੋ, ਹੈਲੋ, ਹਾਂਜੀ, ਕੌਣ ਬੋਲ ਰਹੇ ਹੋ? ਰਵਿੰਦਰ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਦੱਸੋ ਕੀ ਕਹਿੰਦੇ ਹੋ? ਹਾਂਜੀ, ਮੈਂ ਤੁਹਾਡਾ ਪ੍ਰੋਗਰਾਮ ਦੇਖਦੀ ਹਾਂ ਤੇ ਮੈਂ ਇਹ ਦੇਖਣਾ ਸੀ ਕੀ ਹੈ ਉਹ ਬੱਚਾ ਦਾਦੀ ਵਰਗਾ ਹੋ ਗਿਆ ਜਾਂ ਬੇਟੀ ਹੈ ਜਾਂ ਬੇਟਾ ਕੌਣ ਹੈ? ਬੇਟੀ ਹੈਗੀ ਹੈ, ਮਾਂ ਨੂੰ ਲੱਗਿਆ ਕਿ ਦਾਦੀ ਵਾਰੀ। ਤੁਸੀਂ ਪੂਰਾ ਸ਼ੋਅ ਨਹੀਂ ਦੇਖਿਆ, ਸੋ ਸਮਾਂ ਹੁਣ ਹੋਰ ਜ਼ਿਆਦਾ। ਰੋਜ਼ ਇਹ ਤੁਹਾਡਾ ਅੱਧਾ ਸ਼ੋਅ ਚੱਲ ਜਾਂਦਾ ਜਦੋਂ ਮੈਂ ਅੰਦਰ ਵੜਦੀ, ਪਰ ਮੈਂ ਲਾਜ਼ਮੀ ਦੇਖਣਾ ਹੁੰਦਾ ਹੈਗਾ ਤੇ ਮੈਂ ਅੰਦਰ ਵੜੀ ਕਿ ਪਤਾ ਲੱਗਿਆ ਵਾ ਸੀ ਟੀਵੀ ਲਾਇਆ ਤੇ ਮੈਂ ਦੇਖਿਆ, ਮੈਂ ਕਿਹਾ ਜ਼ਰੂਰ ਅੱਜ ਤੇ ਕਾਲ ਕਰਨੀ ਹੈਗੀ ਆ, ਪਰ ਸ਼ਾਇਦ ਮੈਂ ਤੁਹਾਨੂੰ ਰੋਜ਼ ਦੇਖਦੀ, ਮੈਂ ਕਾਲ ਵੀ ਪਹਿਲੀ ਵਾਰੀ ਕਰੀ ਹੈ। ਓ, ਸਵਾਗਤ ਹੈ, ਪਰ ਸਮਾਂ ਬਹੁਤ ਘੱਟ ਹੈ, ਸੋ ਖਾਸ ਤੌਰ ਤੇ ਇਸ ਪਿੱਛੇ ਸਵਾਗਤ ਹੈ ਕਿ ਤੁਸੀਂ ਸਾਨੂੰ ਕਾਲ ਕੀਤੀ, ਔਰ ਅੱਧਾ ਦੇਖਣਾ ਮਿਲਦਾ ਤਾਂ ਵੀ ਦੇਖ ਦਿਓ। ਤੁਹਾਡੀ ਆਵਾਜ਼ ਜਿਹੜੀ ਹੈ ਮਿੱਠੀ, ਇੰਨੀ ਆਵਾਜ਼ ਹੈ ਤੇ ਬਹੁਤ ਹੀ ਵਧੀਆ ਲੱਗਦੀ ਹੈਗੀ ਹੈ, ਬਹੁਤ ਹੀ ਵਧੀਆ ਦੇਖ ਕੇ ਪ੍ਰੋਗਰਾਮ ਤੁਹਾਡਾ ਲੱਗਦਾ ਹੈਗਾ ਹੈ ਤੇ ਮੈਂ ਅੱਜ ਪਹਿਲੀ ਵਾਰੀ ਕਾਲ ਕੀਤੀ ਹੈ ਤੇ ਥੈਂਕ ਯੂ ਸੋ ਮੱਚ। ਕੁਝ ਖਾਸ ਕਹੋਗੇ ਅੱਜ ਵਾਸਤੇ? ਅੱਜ ਵਾਸਤੇ ਮੈਂ ਇਹ ਕਹਿਣਾ ਚਾਹੁੰਦੀ ਸੀ ਕਿ ਜੇ ਉਹ ਬੇਟਾ ਹੈ ਜਾਂ ਬੇਟੀ ਹੈ ਕੋਈ ਵੀ ਹੈ ਤੇ ਦਾਦੀ ਵਰਗਾ ਹੋ ਗਿਆ ਤੇ ਕੋਈ ਬੜੀ ਗੱਲ ਨਹੀਂ ਹੈਗੀ, ਚੰਗੀ ਗੱਲ ਹੈ। ਤੁਸੀਂ ਪੂਰੀ ਗੱਲ ਨਹੀਂ ਸੁਣੀ, ਸੋ ਯੂ ਨੋ ਜਦੋਂ ਬਾਅਦ ਵਿੱਚ ਸ਼ੋਅ ਦੇਖੋਗੇ ਰਿਕਾਰਡ ਕਰ ਲਿਆ ਕਰੋ, ਸੋ ਜਦੋਂ ਅਸੀਂ ਉਹਨਾਂ ਨਾਲ ਦੇ ਪਿੱਛੋਂ ਰਿਕਾਰਡਿੰਗ ਲਾਈ ਹੈਗੀ ਆ। ਹਾਂਜੀ, ਅੱਜ ਰਿਕਾਰਡਿੰਗ ਲਾਈ ਹੈ ਮੈਂ। ਹਾਂਜੀ ਹਾਂਜੀ, ਮੈਨੂੰ ਜ਼ਰੂਰ ਲਿਖਿਓ ਤੁਹਾਡੀ ਕੀ ਸਲਾਹ ਹੈਗੀ ਹੈ। ਹੋਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਮੈਂ ਇਹਨਾਂ ਦੀ ਗੱਲ ਸੁਣਾ, ਕਿਉਂਕਿ ਪਹਿਲੇ ਤੋਂ ਗੱਲ ਨਹੀਂ ਸੁਣੀ ਸੀ ਇਹਨਾਂ ਨੇ। ਸੋ ਅੱਜ ਵਾਸਤੇ ਇੰਨਾ ਹੀ, ਪਰ ਜ਼ਰੂਰ ਕੱਲ ਜੁਆਇਨ ਕਰਿਓ ਡਾਕਟਰ ਨਵਦੀਪ ਸ਼ਰਮਾ ਨਾਲ ਗੱਲ ਕਰਨ ਵਾਸਤੇ। ਥੈਂਕ ਯੂ ਸੋ ਮੱਚ, ਸਤਿ ਸ਼੍ਰੀ ਅਕਾਲ।